टीवी के समूह दर्शकों नूं सत श्री अकाल, वाहिगुरु जी का खालसा, वाहिगुरु जी की फतेह। NRI प्रोग्राम लैके हर बुधवार की तरह आपकी सेवा हाजिर हाँ। तो अज मैं बड़ी खुशी महसूस कर रहा कि जिस तरह साढ़े प्रोग्राम दे विच लोकां दीआं जो भी मुश्किलां आउंदीआं हन इत्थों दे जिहड़ियां कि रोज़ नित्ता प्रति उन्हां दे नाल संबंधित हुंदीआं नूं पासपोर्टां बारे, वीज़ियां बारे, उन्हां दे बारे जां जमीनां बारे असीं तुहाडे नाल गल्लबात करदे रहिंदे हाँ, इमीग्रेशन बारे। पर अज असीं एक वक्खरा टॉपिक नाल लै के चले हाँ। अज साडे कोल इंडिया तों डॉक्टर गुरप्रीत सिंह जी गिल, जिहड़े कि कुछ दिनां लई इत्थे इंग्लैंड की धरती ते आए, ते उन्हां दा मैं धन्नवाद करदा कि जिन्हां ने अपना कीमती समां कढ के ते साडे स्टूडियो दे विच आए हन, कि उन्हां तों जानकारी लवांगे आपां कि किस तरह इंडिया दे विच जदों असीं जांदे आ इत्थों दे बच्चे जां किस तरह की खाणा पीणा चाहीदा, की करना चाहीदा है, बाकी उत्थों दीआं गल्लां बारे गल्लां बातां वी उन्हां नूं पुछांगे। इस दे नाल ही श्रीमान भरत भूषण जी, जो हमेशा ही मेरे नाल हुंदे हन, वो है तो आप नूं पता ही है। सो मैं इन्हां दोनों का ही वेलकम करदा हाँ, जी आया कहिंदा हाँ। तो असी हुण ये जो प्रोग्राम है इहदे विच मैं सब तो पहलों ये दसना चाहुंदा हाँ दर्शकों नूं कि तकरीबन अज अद्धा घंटा असी कोई कॉल नहीं लवांगे। अद्धे घंटे तो बाद मैं दर्शकों नूं बेनती करांगा कि असी कॉलां लवांगे, तुसी फोन करना। पर उस तो पहलों मैं दसना चाहुंदा हाँ जो डॉक्टर गुरप्रीत सिंह जी गिल, जिहड़े कि अज साडे गैसट हन, मैनूं खुशी भी है कि वो साडे नाल बैठ के अज असी गल्लां सांझियां करांगे। और इहनां दा बठिंडे नाल संबंधित है, बठिंडे दे विच आदेश होस्पिटल जिन्हों चला रहे हैं, बहुत वड्डा होस्पिटल है, उहदे विच कॉलेज है, यूनीवर्सिटी, मतलब इत्थे सब कुछ। उन्हां तों वी आपां पुछांगे की उहदे विच सेवावां चलदियां हन। इस दे नाल ही इन्हां दे पिता जी जिहड़े कि उह वी इक डॉक्टर, डॉक्टर हरिंदर सिंह जी गिल, जिन्हां ने उह पहलों उत्थे शुरू कीता, लेकिन बच्चियां ने होर ज़्यादा तरक्की करके उस होस्पिटल नूं कॉलेज यूनीवर्सिटी बना लिया, ते बहुत ही चंगे ढंग नाल उत्थे सेवावां चलदियां हन। और एक क्वालिटी दीआं चीज़ां उत्थे जो भी उन्हां तों आपां पुछांगे सारा कुछ उह दस्सणगे। लेकिन मैं ये गल दसनी चाहुंदा कि इन्हां दा जो संबंध जलंधर दे नाल, खास करके क्योंकि जलंधर दे विच इन्हां दी शादी हुई, वह मैं आप नूं दसना चाहुंदा हाँ कि डॉक्टर गुरमेल सिंह गिल, जो कि साडे तों पिछले साल सदा लई विछड़ गए हन, ये उन्हां दे दमाद हन। उन्हां दी जिहड़ी सपुत्री है डॉक्टर मनराज कौर, वह भी इन्हां दे नाल आए हुए हन, पर जरूरी कम्मां करके असी स्टूडियो विच उन्हां नूं नहीं लिया सके। सो वह डॉक्टर गुरमेल सिंह जी गिल, जिन्हां ने कि दुनिया ने जलंधर दे विच उन्हां दे दो हॉस्पिटल हॉस्पिटल चल रहे हैं, जनता हॉस्पिटल ते ऑक्सब्रिज हॉस्पिटल। उन्हां दे तीन बच्चे, दो लड़के एक लड़की, दो लड़के डॉक्टर गुरबीर सिंह ते डॉक्टर गुरचेतन सिंह, अते इन्हां दी जो वाइफ साडी बच्ची वह डॉक्टर मनराज कौर, इन्हां दे तिन्ने ही बच्चे जिहड़े डॉक्टर ने सारे ही, वह भी इन्हां दे पिता जी भी डॉक्टर, इन्हां दे फादर इन लॉ जी भी डॉक्टर, ते इन्हां दे जिहड़े मदर इन लॉ वह प्रिंसीपल रिटायर्ड डॉक्टर जसवीर कौर, आप बहुत सारे स्टूडेंट उन्हां दे इस मुल्क च ही नहीं, बहुत सारे मुल्कों दे विच उन्हां दे स्टूडेंट वसे हुए हैं, क्योंकि वह भी कुछ चिर पहलों इत्थों प्रोग्राम दिता सी, ते उन्हां नूं इन्नियां कॉलां आईयां, उन्हां दे इन्ने स्टूडेंट बाहर मतलब दुनिया दे विच खिलरे हुए हैं। सो मेरा दसण तो भाव कि वह जो डॉक्टर जसवीर कौर जी, आप नूं पता है कि इन्हां दा लिंक एक देश दी आज़ादी वास्ते जो घोल कीता इन्हां दे परिवार ने, क्योंकि सरदार शहीद बंता सिंह जी सगवाल, जिन्हां दा कि चराहे दे विच उत्थे बुत भी लगा होया है, उन्हां दे वो पोती सन, ते उन्हां दा परिवार जिहड़ा है कि सारा ही उस संघर्ष दे विच मुल्क नूं आज़ाद कराउण दे विच जिहड़ा कि उन्हां ने बहुत वड्डा योगदान पाया, उन्हां नूं
1915 ਦੇ ਵਿੱਚ 25 ਸਾਲ ਦੀ ਉਮਰ ਸੀ ਜਦੋਂ ਉਹਨਾਂ ਨੂੰ ਫਾਂਸੀ ਲੱਗੀ ਸੀ ਕਿਉਂਕਿ ਉਹਨਾਂ ਨੇ ਗੋਰਿਆਂ ਦੇ ਵਿਰੁੱਧ ਬੋਲ ਕੇ ਸੰਘਰਸ਼ ਕੀਤਾ ਔਰ ਆਜ਼ਾਦੀ ਲਈ ਲੜਾਈਆਂ ਲੜੀਆਂ। ਉਸ ਖੂਨ ਦੇ ਵਿੱਚੋਂ ਇਹ ਪਰਿਵਾਰ ਅੱਗੇ ਤੋਂ ਚੱਲਿਆ, ਲੇਕਿਨ ਕਿੱਤਾ ਜਿਹੜਾ ਹੈ ਸਾਰਿਆਂ ਨੇ ਡਾਕਟਰੀ ਦਾ ਅਪਣਾ ਲਿਆ, ਲੇਕਿਨ ਡਾਕਟਰ ਵੀ ਜਿਹੜਾ ਹੈ ਉਹ ਦੂਸਰਾ ਰੱਬ ਹੁੰਦਾ ਹੈ। ਔਰ ਕਿਉਂਕਿ ਇਹ ਆਮ ਗੱਲ ਕਹੀ ਜਾਂਦੀ ਹੈ ਕਿ ਡਾਕਟਰ ਜਿਹੜਾ ਹੈ ਉਹ ਦੂਸਰਾ ਰੱਬ ਹੈ, ਕਿਉਂਕਿ ਕਦੀ ਵੀ ਸਰੀਰਾਂ ਨੂੰ ਦੁੱਖ ਸੁੱਖ ਆਉਂਦੇ ਹਨ, ਲੇਕਿਨ ਜੋ ਡਾਕਟਰ ਜੋ ਉਹ ਹੀ ਹੈ ਜੋ ਮਨੁੱਖਤਾ ਦੀ ਸੇਵਾ ਆਪਣੇ ਸੱਚੇ ਦਿਲੋਂ ਕਰਦਾ ਹੈ। ਬਾਕੀ ਜੰਮਣ ਮਰਨ ਉਹ ਕੁਦਰਤ ਦੇ ਹੱਥ ਵਿੱਚ ਹੈ, ਲੇਕਿਨ ਇਹਨਾਂ ਦੀਆਂ ਜੋ ਸੇਵਾਵਾਂ ਹਨ, ਆਪਾਂ ਇਹਨਾਂ ਨੂੰ ਪੁੱਛਾਂਗੇ ਕਿ ਕਿਸ ਤਰ੍ਹਾਂ ਜੋ ਕਿ ਆਦੇਸ਼ ਹੋਸਪਿਟਲ ਚੱਲ ਰਿਹਾ ਹੈ, ਕਦੋਂ ਤੋਂ ਸ਼ੁਰੂ ਹੋਇਆ ਅਤੇ ਕਿੱਦਾਂ ਉਹ ਚੱਲ ਰਿਹਾ ਹੈ ਉਹਦੇ ਬਾਰੇ। ਮੈਂ ਡਾਕਟਰ ਗੁਰਪ੍ਰੀਤ ਜੀ ਕਿ ਮੈਂ ਸਾਰੀਆਂ ਗੱਲਾਂ ਤਾਂ ਦੱਸ ਨਹੀਂ ਸਕਦਾ ਜੋ ਕਿ ਤੁਹਾਡੀਆਂ ਸੇਵਾਵਾਂ ਚੱਲ ਰਹੀਆਂ ਨੇ, ਬਹੁਤ ਸੇਵਾਵਾਂ, ਲੇਕਿਨ ਇਹ ਤੁਸੀਂ ਦੱਸੋ ਵੀ ਜਿਹੜਾ ਆਪਣੇ ਬਠਿੰਡੇ ਹੋਸਪਿਟਲ ਹੈ ਇਹ ਕਦੋਂ ਤੋਂ ਸਟਾਰਟ ਹੋਇਆ ਜੀ? ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਹਾਂ ਸੰਗਤ ਟੀਵੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਬਖਸ਼ਿਆ ਔਰ ਤੁਹਾਡੇ ਰੂਬਰੂ ਹੋਣ ਦਾ ਮੌਕਾ ਬਖਸ਼ਿਆ। ਸੋ ਅੰਕਲ ਆਦੇਸ਼ ਹੋਸਪਿਟਲ 2005 ਦੇ ਵਿੱਚ ਮੇਰੇ ਫਾਦਰ ਸਾਹਿਬ ਡਾਕਟਰ ਹਰਿੰਦਰ ਸਿੰਘ ਗਿੱਲ ਉਹਨਾਂ ਨੇ ਇਸ ਨੂੰ ਸਟਾਰਟ ਕੀਤਾ ਸੀ, ਸੋਚ ਕੇ ਕਿ ਇੱਕ ਮੈਡੀਕਲ ਕਾਲਜ ਬਣਾਉਣਾ। ਅੱਛਾ। ਸੋ ਮੈਡੀਕਲ ਕਾਲਜ ਦੀ ਇੱਕ ਰਿਕੁਆਇਰਮੈਂਟ ਹੈ ਕਿ ਉਹਦੇ ਲਈ ਪਹਿਲਾਂ ਹੋਸਪਿਟਲ ਹੋਣਾ ਚਾਹੀਦਾ। ਅੱਛਾ। ਸੋ ਹੋਸਪਿਟਲ ਬਣਿਆ, ਫਿਰ ਉਦੋਂ ਬਾਅਦ 2006 ਦੇ ਵਿੱਚ ਮੈਡੀਕਲ ਕਾਲਜ ਦੇ ਵਿੱਚ ਪਹਿਲੇ ਬੱਚੇ MBBS ਦੇ ਉਸ ਬੈਚ ਦੇ ਵਿੱਚ ਸਟੂਡੈਂਟ ਆਏ। ਉਹ ਸਟੂਡੈਂਟ ਹਰ ਸਾਲ 150 ਬੱਚਾ ਸਟੂਡੈਂਟ ਦਾ ਆਉਂਦਾ ਹੈ ਅਤੇ ਪਾਸ ਹੋ ਕੇ ਬੰਦਾ ਜਾਂਦਾ ਹੈ। ਤੋ ਇਸ ਸਾਲ ਨੂੰ ਤੁਸੀਂ ਦੇਖੋ ਕਿ 15 ਸਾਲ 16 ਸਾਲ ਹੋ ਗਏ ਇਸ ਹੋਸਪਿਟਲ ਨੂੰ ਚੱਲਦੇ ਨੂੰ, ਜਿੱਥੇ ਹਰ ਤਰ੍ਹਾਂ ਦੇ ਡਿਪਾਰਟਮੈਂਟ ਔਰ ਪਲੱਸ ਬੱਚਿਆਂ ਨੂੰ ਪੜ੍ਹਾਉਣ ਲਈ ਜਿਹੜੇ ਟੀਚਰ, ਜਿਹੜੇ ਬੇਸਿਕ ਸਾਇੰਸਿਸ ਦੇ ਟੀਚਰ ਹੈ ਉਹ ਵੀ ਨਾਲ ਸਾਰੇ, ਇੱਕ ਫੁੱਲ ਫਲੈਸ਼ਡ ਇੱਕ ਹੋਸਪਿਟਲ ਜਿਹਦੇ 'ਚ ਡਾਇਗਨੋਸਟਿਕ ਪਾਰਟ ਹੈ ਜਾਂ ਫਿਰ ਕੋਈ ਓਪਰੇਸ਼ਨਸ ਹੈ ਜਾਂ ਕੋਈ ਅਦਰ ਐਨੀ ਸੋਰਟ ਆਫ ਡਿਜ਼ੀਜ਼। ਵੀ ਆਰ ਲੱਕੀ ਦੈਟ ਕਿ ਸਾਡੇ ਕੋਲ ਇਸ ਟਾਈਮ ਬਹੁਤ ਹੀ ਜ਼ਿਆਦਾ ਅੱਛੇ ਔਰ ਕਾਬਿਲ, ਸਭ ਤੋਂ ਵੱਡੀ ਗੱਲ ਹੈ, ਔਰ ਐਥੀਕਲ ਡਾਕਟਰ ਹੈ, ਕਿਉਂਕਿ ਸਾਡਾ ਹਮੇਸ਼ਾ ਹੀ ਮੋਟੋ ਰਿਹਾ ਪਾਪਾ ਨੇ ਜੋ ਸਾਨੂੰ ਸਿਖਾਇਆ ਵਿਦ ਦਾ ਐਥਿਕਸ ਨਾਲ, ਜੇ ਕੋਈ ਮਰੀਜ਼ ਨੂੰ ਕਰਨਾ ਟਰੀਟ ਤਾਂ ਆਪਾਂ ਉਸੇ, ਜੇ ਉਹਦਾ ਟਰੀਟਮੈਂਟ ਕੀ ਬਣਦਾ ਹੈ ਉਹਨੂੰ ਉਹੀ ਟਰੀਟਮੈਂਟ ਦੇਣਾ ਹੈ ਜੋ ਮਤਲਬ ਬੁੱਕਸ 'ਚ ਲਿਖਿਆ, ਜੋ ਅਸੀਂ ਬੁੱਕਸ ਵੀ ਆਪਾਂ ਤੁਹਾਨੂੰ ਪਤਾ ਹੈ ਕਿ ਬ੍ਰਿਟਿਸ਼ ਦੀਆਂ ਪੜ੍ਹਦੇ ਹਾਂ ਅਤੇ ਉਹੀ ਇਲਾਜ ਕਰਦੇ ਹਾਂ ਤਾਂ ਕਿ ਅਸੀਂ ਜਸਟੀਫਾਈ ਕਰ ਸਕੀਏ ਕਿ ਅਸੀਂ ਜੋ ਇਲਾਜ ਕੀਤਾ ਉਹ ਠੀਕ ਕੀਤਾ। ਹਾਂਜੀ ਜੀ ਜੀ। ਅਤੇ ਉੱਥੇ ਹੋਸਪਿਟਲ ਦੇ ਬੈੱਡ ਕਿੰਨੇ ਆ ਜੀ? ਸਰ ਇਹ ਮੈਡੀਕਲ ਕਾਲਜ ਜੀ ਇਹਦੇ 750 ਬੈੱਡ ਸੀ, ਸੋਰੀ 700 ਬੈੱਡ ਹੈ ਜਿਹਦੇ 'ਚ 50 ਤੋਂ 70 ਬੈੱਡ ICU ਦੇ ਅੱਡ ਹਨ। ਅੱਛਾ ਜੀ। ਟੋਟਲ 750 ਬੈੱਡਸ ਬਣ ਜਾਂਦੇ, 750 ਜਾਂ 780 ਬੈੱਡਸ ਬਣ ਜਾਂਦੇ ਹਨ ICU ਦੇ ਬੈੱਡਸ ਨੂੰ ਮਿਲਾ ਕੇ। ਅਤੇ ਇਹ 700 ਬੈੱਡਸ ਅੱਡ ਅੱਡ ਡਿਫਰੈਂਟ ਡਿਪਾਰਟਮੈਂਟਸ ਦੇ ਹੁੰਦੇ ਆ, ਜਿਵੇਂ ਮੈਡੀਸਨ ਦੇ 150 ਬੈੱਡ ਹੋਊਗਾ, ਸਰਜਰੀ ਦਾ 150 ਬੈੱਡ ਹੋਊਗਾ, ਗਾਇਨਾਕੋਲੋਜੀ ਐਂਡ ਆਬਸਟੈਟ੍ਰਿਕਸ ਜਿਹੜੀ ਇੱਕ ਡਿਪਾਰਟਮੈਂਟ ਹੈ ਔਰਤਾਂ ਦਾ ਜਿਹੜਾ ਹੈ ਉਹਦੇ 'ਚ 90 ਬੈੱਡ ਹੋਣਗੇ, ਜਾਂ ਔਰਥੋ ਦਾ ਹੱਡੀਆਂ ਦਾ ਹੁੰਦਾ ਉਹਦੇ 90 ਬੈੱਡ ਹੋਣਗੇ, ਜਾਂ ਪੀਡੀਆਟ੍ਰਿਕਸ ਹੈ ਜਿਹੜੇ ਬੱਚਿਆਂ ਦੀ ਕੋਈ ਤਕਲੀਫਾਂ ਹੁੰਦੀਆਂ ਉਹਨਾਂ ਦੇ 90 ਬੈੱਡ ਹੁੰਦੇ ਆ, ਜਾਂ ਫਿਰ ਦੂਜੇ ਡਿਪਾਰਟਮੈਂਟ ਛੋਟੇ ਜਿਵੇਂ ENT ਡਿਪਾਰਟਮੈਂਟ ਆ ਕੰਨ ਨੱਕ ਗਲੇ ਦਾ, ਉਹਨਾਂ ਦੇ 30 ਬੈੱਡ ਅੱਡ ਹੁੰਦੇ ਆ, ਅੱਖਾਂ ਦੇ ਡਿਪਾਰਟਮੈਂਟ ਦੇ 30 ਬੈੱਡ ਹੁੰਦੇ ਆ, ਉਵੇਂ ਹਰ ਡਿਪਾਰਟਮੈਂਟ ਦੇ ਅੱਡ ਅੱਡ ਬੈੱਡ ਡਿਫਾਈਨ ਕੀਤੇ ਗਏ ਆ, ਜਿਹਦੇ ਨਾਲ ਉਹ ਟੋਟਲ 700 ਬੈੱਡ ਬਣ ਜਾਂਦਾ। ਠੀਕ ਹੈ। ਇਹਦਾ ਮਤਲਬ ਕੋਈ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਵੀ ਇੱਕ ਹੋਸਪਿਟਲ ਤੇ ਉਹਦੇ ਵਿੱਚ ਹੀ ਸਾਰਾ ਉਹਦੇ ਅੰਡਰ ਹੀ ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਹੋਵੇ ਉਹਦਾ ਟ੍ਰੀਟਮੈਂਟ ਹੋ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ, ਮੰਨ ਲਈ ਮਤਲਬ ਹੁਣ ਐਗਜ਼ਾਮਪਲ ਦੇ ਤੌਰ ਤੇ ਮੈਂ ਕਹਾਂ ਕਿ ਕਿਸੇ ਨੂੰ ਸ਼ੂਗਰ ਹੈ ਤੇ ਉਹ ਮੈਡੀਸਨ ਦੇ ਡਾਕਟਰ ਆਪਣੇ ਕੋਲ ਬੈਠੇ ਆ, ਜੇ ਉਹ ਸ਼ੂਗਰ ਵਾਲੇ ਨੂੰ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ ਤਾਂ ਕਾਰਡੀਓਲੋਜਿਸਟ ਬੈਠੇ ਆ, ਜੇ ਨਾਲ ਉਹਨਾਂ ਨੂੰ ਡਾਇਲਿਸਿਸ ਦੀ ਲੋੜ ਹੈ ਤੇ ਡਾਇਲਿਸਿਸ ਮਸ਼ੀਨਾਂ ਹੈਗੀਆਂ, ਜੇ ਉੱਥੇ ਪੇਸ਼ੈਂਟ ਨੂੰ ਬਲੱਡ ਦੀ ਲੋੜ ਹੈ ਤਾਂ ਬਲੱਡ ਬੈਂਕ ਹੈਗਾ, ਜੇ ਪੇਸ਼ੈਂਟ ਨੂੰ ਕੋਈ ਹੋਰ ਇਨਵੈਸਟੀਗੇਸ਼ਨ ਕਰਨੀ ਹੈ ਜਿਵੇਂ MRI ਕਰਨੀ ਹੈ, CT ਸਕੈਨ ਕਰਨਾ, ਅਲਟਰਾਸਾਊਂਡ ਕਰਨਾ, ਜਾਂ ਕੁਛ ਐਕਸਰੇ ਕਰਨਾ, ਐਵਰੀਥਿੰਗ ਇਜ਼ ਪ੍ਰੈਜ਼ੈਂਟ ਪੋਸੀਬਲ, ਔਰ ਓਪਰੇਸ਼ਨ ਕਰਨਾ, ਓਪਰੇਸ਼ਨ ਲਈ ਸਾਰੇ ਦੂਰਬੀਨ ਨਾਲ ਓਪਰੇਸ਼ਨ, ਲੈਪਰੋਸਕੋਪਿਕ ਸਰਜਰੀਜ਼ ਔਰ ਹਾਈ ਐਂਡ ਸਰਜਰੀਜ਼ ਜਿਹੜੀਆਂ ਲੈਪਰੋਸਕੋਪਿਕ ਨਾਲ ਦੂਰਬੀਨ ਨਾਲ ਅਸੀਂ ਕਰਦੇ ਆ ਰਹੇ ਹਾਂ, ਸਪਾਈਨ ਸਰਜਰੀਜ਼ ਬੜੀਆਂ ਹੋ ਰਹੀਆਂ ਸਾਡੀਆਂ, ਉਹ ਵੀ ਅਸੀਂ ਦੂਰਬੀਨ ਨਾਲ ਸਪਾਈਨ ਸਰਜਰੀ ਕਰਦੇ ਹਾਂ, ਮਤਲਬ ਸਾਡਾ ਹੋਸਪਿਟਲ ਉੱਥੋਂ ਇਕੱਲਾ ਹੋਸਪਿਟਲ ਹੈ ਜਿਹੜਾ
ਲੁਧਿਆਣੇ ਤੋਂ ਇਧਰਲੇ ਪਾਸੇ ਨੂੰ ਜੇ ਆਪਾਂ ਆਈਏ ਤਾਂ ਜਿਹਦਾ ਤਕਰੀਬਨ ਤਕਰੀਬਨ 150 ਕਿਲੋਮੀਟਰ ਲੁਧਿਆਣਾ ਸਾਡੇ ਬਠਿੰਡੇ ਤੋਂ ਹੁੰਦਾ ਹੈ। 150 ਕਿਲੋਮੀਟਰ, ਹਾਂ 150 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਸਾਡੇ ਕੋਲੇ ਉੱਥੇ ਮਤਲਬ ਜਿਹੜੀ ਰੀੜ ਦੀ ਹੱਡੀ ਦੇ ਆਪਰੇਸ਼ਨ ਦੂਰਬੀਨ ਨਾਲ ਹੁੰਦੇ ਆ, ਜਾਂ ਹੁਣ ਅਸੀਂ ਨਵੀਂ ਸਰਜਰੀ ਐਡ ਕੀਤੀ ਹੈ ਜਿਹਦੇ 'ਚ ਜਿਹੜੀ ਆਪਣੇ ਦਿਮਾਗ ਦੇ ਅੰਦਰ ਐਂਡੋਸਕੋਪਿਕ ਸਰਜਰੀਜ਼ ਹੈ, ਉਹ ਨੈਵੀਗੇਸ਼ਨ ਨਾਲ ਹੁੰਦੀਆਂ, ਉਹ ਪੰਜਾਬ ਦੇ ਵਿੱਚ ਆਪਣੇ ਕੋਲੇ ਪਹਿਲੀ ਮਸ਼ੀਨ ਹੈ। ਅੱਛਾ, ਹੋਰ ਕਿਸੇ ਕੋਲੇ ਮਸ਼ੀਨ ਪੰਜਾਬ ਦੇ ਵਿੱਚ ਨਹੀਂ ਹੈਗੀ ਜਿਹਦੇ ਨਾਲ ਅਸੀਂ ਨੈਵੀਗੇਸ਼ਨ ਦੇ ਨਾਲ ਚੈੱਕ ਕਰ ਸਕੀਏ, ਦਿਮਾਗ ਦੇ ਅੰਦਰ ਐਂਡੋਸਕੋਪਿਕ ਸਰਜਰੀਜ਼ ਕਰ ਸਕੀਏ। ਉਸੇ ਹਿਸਾਬ ਨਾਲ ਸਾਡੇ ਕੋਲ ਹੋਰ ਸਾਰੇ ICU ਦੀਆਂ ਫੈਸਿਲਿਟੀਜ਼ ਹੈਗੀਆਂ, ਜਿਵੇਂ ਪਲਮਨਰੀ ਮੈਡੀਸਨ। ਇੱਕ ਦੇਖੀ, ਇੱਕ ਡਾਕਟਰ ਗੁਰਪ੍ਰੀਤ ਸਿੰਘ ਜੀ, ਇਹ ਬਹੁਤ ਵਧੀਆ ਚੀਜ਼ ਇੱਕ, ਕਿਉਂਕਿ ਮੈਂ ਇਹ ਦੇਖਦਾ ਕਿ ਇੰਡੀਆ ਦੇ ਆਪਣੇ ਪੰਜਾਬ ਦੇ ਵਿੱਚ ਹੋਸਪਿਟਲ ਬਹੁਤ ਜ਼ਿਆਦਾ ਆ ਜੀ, ਪਰ ਮੇਰਾ ਖਿਆਲ ਆ ਤੁਹਾਡੀ ਗੱਲ ਸੁਣ ਕੇ ਮੈਂ ਇਹ ਚਾਹੁੰਦਾ ਵੀ ਕਿਸੇ ਤਰ੍ਹਾਂ ਦਾ ਵੀ ਮਰੀਜ਼ ਚੱਲਿਆ ਜਾਵੇ ਉਹਨੂੰ ਤੁਸੀਂ ਕਿਤੇ ਵੀ ਰੈਫਰ ਨਹੀਂ ਕਰੋਗੇ, ਕਿਉਂਕਿ ਉਹ ਸਾਰਾ ਤੁਹਾਡਾ ਇਲਾਜ ਉੱਥੇ ਹੋ ਜਾਂਦਾ। ਹਾਂ, ਦੈਟ ਇਜ਼ ਵਟ ਦਿਸ ਇਜ਼, ਟਰਸ਼ਰੀ ਕੇਅਰ। ਹਾਂ, ਟਰਸ਼ਰੀ ਕੇਅਰ ਆ, ਜਿਹਦੇ 'ਚ ਮਤਲਬ ਆਪਾਂ ਟਰਸ਼ਰੀ ਕੇਅਰ ਨੂੰ ਇਹ ਕਹਿ ਦਿੰਦੇ ਹਾਂ ਕਿ ਜਿੱਥੇ ਹਰ ਤੁਸੀਂ ਅਸੀਂ ਰੈਫਰ ਨਹੀਂ ਕਰ ਸਕਦੇ ਕਿਸੇ ਨੂੰ, ਅਸੀਂ ਸਾਡੇ ਕੋਲ ਹਰ ਸਾਰਾ ਕੁਝ ਆਪਣਾ ਟ੍ਰੀਟਮੈਂਟ ਆਪਦਾ, ਸਾਡੇ ਕੋਲ ਉਹ ਕਾਬਿਲ ਡਾਕਟਰ ਹੈ। ਹਾਂ ਜੀ, ਪਰ ਇਹ ਨਹੀਂ ਹੈ, ਉਹ ਵੀ 24/7 ਹੈ, ਉਹ ਇਹ ਨਹੀਂ ਆ ਕੇ ਦੇਖ ਕੇ ਫਿਰ ਚਲੇ ਗਏ ਫਿਰ ਬੁਲਾਉਣਾ ਪਊਗਾ, ਉਹ 24/7 ਉਹ ਡਾਕਟਰ ਉੱਥੇ ਬੈਠੇ ਆ ਔਰ ਮਰੀਜ਼ ਨੂੰ ਧਿਆਨ ਦੇ ਰਹੇ ਆ ਔਰ ਟਰਸ਼ਰੀ ਕੇਅਰ ਦੇ ਰਹੇ ਆ। ਬਿਲਕੁਲ ਜੀ, ਇਹੀ ਇੱਕ ਹੋਸਪਿਟਲ ਦਾ ਮੈਂ ਤੇ ਕਹਿੰਦਾ ਇੱਕ ਬਹੁਤ ਵਧੀਆ ਹੋਸਪਿਟਲ, ਕਿਉਂਕਿ ਦੇਖੋ ਦੁੱਖ ਸੁੱਖ ਮਹਾਰਾਜ ਦੀ ਬਾਣੀ 'ਚ ਆਉਂਦਾ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਤੇ ਦੁੱਖ ਸੁੱਖ ਵੀ ਸਰੀਰਾਂ ਦੇ ਨਾਲ ਆ, ਤੇ ਲੇਕਿਨ ਇਹ ਆ ਵੀ ਜਿੱਦਾਂ ਛੋਟੇ ਛੋਟੇ ਹਸਪਤਾਲ ਆ ਉੱਥੇ ਚਲੇ ਗਿਆ ਜੀ, ਉਹਨਾਂ ਕਿਹਾ ਜੀ ਸਾਡੇ ਵੱਸ ਦਾ ਰੋਗ ਨਹੀਂ ਜੀ, ਫਲਾਣੇ ਹੋਸਪਿਟਲ ਲੈ ਜਾਓ ਜੀ, ਫਲਾਣੇ ਤੇ ਲੈ ਜਾਓ ਇੱਥੇ। ਮੈਂ ਇਹ ਸੋਚਦਾ ਸੀ ਡਾਕਟਰ ਸਾਹਿਬ ਨਾਲ ਜਿਹੜੀ ਲਿਸਟ ਇੰਨੀ ਗਿਣਾਈ ਆ ਵੀ ਕਿਹੜੀ ਕਿਹੜੀ ਸਹੂਲਤ ਹੈਗੀ, ਕਿਹੜੇ ਕਿਹੜੇ ਡਿਪਾਰਟਮੈਂਟ ਆ, ਔਰਤਾਂ ਦਾ ਵੀ, ਬੱਚਿਆਂ ਦਾ ਤੇ ਵੱਡਿਆਂ ਦਾ ਵੀ ਆ, ਫਿਰ ਜਿੱਦਾਂ ਜਿੱਦਾਂ ਬੱਚੇ ਦੇ ਜਨਮ ਤੋਂ ਲੈ ਕੇ ਉਹਦੀ ਉਮਰ ਵੱਧਦੀ ਜਾਂਦੀ ਆ, ਤੇ ਜਿੱਦਾਂ ਜਿੱਦਾਂ ਉਹਦੀ ਬਿਮਾਰੀਆਂ ਬਣਦੀਆਂ ਜਾਂਦੀਆਂ, ਤੇ ਉਸ ਹਿਸਾਬ ਨਾਲ ਸਾਰਾ ਕੁਛ ਆ ਸ਼ੁਰੂ ਤੋਂ ਐਂਡ ਤੱਕ ਬੱਚਿਆਂ ਦੇ ਜਿਹੜੇ ਹਰੇਕ ਸਟੇਜ ਦੇ ਜਿਹੜੇ ਆਪਸ਼ਨ ਉਹ ਹੈਗੇ ਆ। ਬੱਚਿਆਂ ਦੇ ਜਿਵੇਂ ਕੋਈ ਬਿਮਾਰ ਹੋ ਜਾਂਦਾ ਬੱਚਾ, ਛੋਟਾ ਬੱਚਾ 2 ਦਿਨਾਂ ਦਾ 5 ਦਿਨਾਂ ਦਾ, ਸਾਰਿਆਂ ਦਾ ਧਿਆਨ ਰੱਖਣ ਦਾ, ਸਾਰਿਆਂ ਦਾ ਲਈ ਜਿਵੇਂ ਨਿੱਕੂ ਆ, ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਆ, ਉਹ ਉੱਥੇ ਦੇ ਬੜੇ ਕਾਬਿਲ ਡਾਕਟਰ DM ਡਾਕਟਰ ਦੇਖਦੇ ਆ ਉਹਨਾਂ ਨੂੰ, ਮਤਲਬ ਜਿਹੜੇ ਡਾਕਟਰ ਦੀ ਜਿਹੜਾ ਕੁਆਲਿਟੀ ਆ ਉਹ ਬਹੁਤ ਅੱਛੀ ਹੈ। ਆਈ ਐਮ ਲੱਕੀ ਐਂਡ ਆਈ ਐਮ ਵੈਰੀ ਵੈਰੀ ਥੈਂਕਫੁਲ ਟੂ ਗੋਡ ਆਲਸੋ ਕਿ ਉਹਨਾਂ ਨੇ ਸਾਨੂੰ ਇੰਨੇ ਵਧੀਆ ਚੰਗੇ ਡਾਕਟਰ ਸਾਡੇ ਉਸ ਏਰੀਏ ਬਠਿੰਡੇ ਏਰੀਏ ਦੇ ਨੂੰ ਸਾਡੇ ਆਦੇਸ਼ ਹੋਸਪਿਟਲ ਨੂੰ ਦਿੱਤੇ, ਔਰ ਬਣਾਉਣ ਵਾਲੇ ਆ ਜਿਹੜੇ ਮੇਰੇ ਫਾਦਰ ਸਾਹਿਬ ਆ, ਮੈਂ ਉਹਨਾਂ ਦਾ ਬੜਾ ਧੰਨਵਾਦ ਆ, ਉਹਨਾਂ ਦੇ ਕਰਕੇ ਅਸੀਂ ਅੱਜ ਇੱਥੇ ਬੈਠੇ। ਬਿਲਕੁਲ ਬਿਲਕੁਲ ਜੀ, ਹਾਂ ਜੀ, ਹਾਂ, ਇਹ ਕਿ ਦੇਖੋ ਨਾ ਵੱਡਿਆਂ ਦੀ ਦੇਣ, ਲੇਕਿਨ ਤੁਸੀਂ ਵੀ ਬਹੁਤ ਉਹਦੇ 'ਚ ਮਿਹਨਤ ਕਰਕੇ ਹੋਰ ਐਫਰਟ ਪਾਏ, ਜਿਹੜੇ ਮਤਲਬ ਚਲੋ ਵਧੀਆ ਸਾਰੇ ਉਹਨਾਂ ਦੇ ਪਾਇਆ ਹੋਇਆ ਪੂਰਨਿਆਂ 'ਤੇ, ਮਤਲਬ ਜੋ ਜਿਹੜਾ ਰਸਤਾ ਉਹਨਾਂ ਫੜਿਆ ਤੁਸੀਂ ਉਹ ਤੋਂ ਗਾਂਹ ਹੋਰ ਤਰੱਕੀ ਵੱਲ ਜਾ ਰਹੇ ਹੋ। ਬਾਕੀ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਜਿੱਦਾਂ ਇੱਥੇ ਇਸ ਕੰਟਰੀ ਡਾਕਟਰ ਸਾਹਿਬ, ਜਿੱਦਾਂ ਪ੍ਰੀਮਚੋਰ ਬੱਚੇ ਕਈ ਵਾਰ ਪੈਦਾ ਹੁੰਦੇ ਆ, ਤੇ ਉਹ ਬੜਾ ਕੁਛ ਇੱਥੇ ਇਹਨਾਂ ਕੋਲ ਸਿਸਟਮ ਬਹੁਤ ਵਧੀਆ, ਉਹ ਵੀ ਆਪਣੇ ਇਦਾਂ ਦੀ ਗੱਲ ਹੈਗੀ। ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਦੇਖੋ ਪ੍ਰੀਮਚੋਰ ਬੱਚਾ ਕਈਆਂ ਨੂੰ 28 ਹਫ਼ਤੇ ਤੇ ਜਾਂ 29 ਹਫ਼ਤੇ 30 ਹਫ਼ਤੇ ਜਾਂ ਕਿਸੇ ਵੀ ਟਾਈਮ ਤੇ ਮਤਲਬ ਇੱਕੋਦਮ ਪ੍ਰੀਮਚੋਰ ਬੱਚੇ ਹੋ ਜਾਂਦੇ ਆ, ਫਿਰ ਉਹਨਾਂ ਦੇ ਲੰਗਸ ਵਗੈਰਾ ਜਿਵੇਂ ਉਹ ਡਿਵੈਲਪ ਨਹੀਂ ਹੋਏ, ਉਹਦੇ ਲਈ ਜਿਹੜੀ ਵੀ ਮੈਡੀਸਨ ਸਰਫੈਕਟੈਂਟਸ ਵਗੈਰਾ ਹੁੰਦੇ ਆ ਜਾਂ ਹੋਰ ਤਰ੍ਹਾਂ ਦੀਆਂ ਮੈਡੀਸਨ, ਉਹਨੂੰ ਕੇਅਰ ਦੇ ਲਈ ਜਿਹੜਾ ਨਿੱਕੂ ਲਾਈਕ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਜਿਹਦੇ 'ਚ ਵਾਰਮਰ ਹੁੰਦਾ ਹੈ, ਬੱਚੇ ਦਾ ਟੈਂਪਰੇਚਰ ਮੇਨਟੇਨ ਕਰਕੇ ਰੱਖਣਾ ਹੁੰਦਾ ਹੈ, ਇਨਫੈਕਸ਼ਨ ਤੋਂ ਬਚਾਉਣਾ ਹੁੰਦਾ ਹੈ, ਤੇ ਉਹਦੀ ਪੂਰੀ ਦੀ ਪੂਰੀ ਕੇਅਰ ਦੇ ਲਈ ਆਪਣੇ ਕੋਲ ਸਾਰੇ ਤਰ੍ਹਾਂ ਦੀਆਂ ਫੈਸਿਲਿਟੀਜ਼ ਹੈਗੀਆਂ, ਔਰ ਈਵਨ 800-900 ਗ੍ਰਾਮ ਵਾਲੇ ਬੱਚੇ ਕਈ ਬਚ ਕੇ ਵੀ ਜਾਂਦੇ, ਏਡੇ ਛੋਟੇ ਬੱਚੇ, ਟਾਈਮ ਲੱਗ ਜਾਂਦਾ ਹੈ, ਮਹੀਨਾ ਡੇਢ ਮਹੀਨਾ ਲੱਗ ਜਾਂਦਾ, ਕਿਉਂਕਿ ਬੱਚਾ ਦਾ ਜਦੋਂ ਤੱਕ ਉਹਨਾਂ ਕੋਲ ਡਿਵੈਲਪ ਹੋ ਗਏ ਜਿਵੇਂ, ਸੋ ਇਸ ਕਰਕੇ ਬੜੀ ਹਾਈ ਐਂਡ ਫੈਸਿਲਿਟੀਜ਼ ਹੈ, ਐਂਡ ਆਈ ਐਮ ਪ੍ਰਾਊਡ ਕਿ ਜਿਹੜੇ ਸਾਡੇ ਡਾਕਟਰ ਆ ਉਹ ਬਹੁਤ ਠੀਕ ਕਰਕੇ ਕਾਫੀ ਅੱਛਾ ਸਕਸੈਸ। ਦੇਖੋ ਜੀ, ਮੈਂ ਤੇ ਕਹਿੰਦਾ ਬਹੁਤ ਵੱਡੀ ਇੱਕ ਬਠਿੰਡੇ ਸਾਈਡ ਨੂੰ ਮਾਲਵੇ ਨੂੰ ਇਹ ਦੇਣ ਹੋਸਪਿਟਲ ਦੀ, ਇੱਦਾਂ ਦਾ ਉੱਥੇ ਹੋਸਪਿਟਲ ਬਣਿਆ ਤੇ ਇੱਦਾਂ ਦੀਆਂ ਸੇਵਾਵਾਂ ਚੱਲਦੀਆਂ, ਤੇ ਮੈਂ ਹੀ ਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਕਿ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਤੁਸੀਂ ਸੇਵਾਵਾਂ ਕਰਦੇ ਰਹੋ। ਅਤੇ ਬਾਕੀ ਜਿਹੜਾ ਮਤਲਬ ਮੈਂ ਤੁਹਾਨੂੰ ਇੱਕ ਗੱਲ ਇਹ ਜ਼ਰੂਰ ਪੁੱਛਣੀ ਚਾਹੁੰਦਾ ਕਿ ਜਿਸ ਤਰ੍ਹਾਂ ਕੋਵਿਡ ਦੇ ਵਿੱਚ ਵੀ ਇੰਨਾ ਕੁ ਤੁਸੀਂ ਬਹੁਤ ਟ੍ਰੀਟਮੈਂਟ ਕੀਤਾ ਕੋਵਿਡ ਦੇ ਵਿੱਚ ਵੀ, ਪਰ ਮੈਂ ਜ਼ਿਆਦਾ ਗੱਲ ਜਿੱਦਾਂ ਸਾਡੇ NRI ਭੈਣ ਭਰਾ ਜਾਂਦੇ ਆ, ਇਕੱਲੇ ਇੰਗਲੈਂਡ 'ਚੋਂ ਹੀ ਨਹੀਂ, ਬਹੁਤ ਸਾਰੇ ਮੁਲਕਾਂ 'ਚੋਂ NRI ਭੈਣ ਭਰਾ, ਭਾਵਾਂ ਕਿ ਆ ਕੋਵਿਡ ਦਾ ਕਰਕੇ ਬਹੁਤ ਸਟੋਪ ਰਹੀਆਂ ਫਲਾਈਟਾਂ, ਪਰ ਲੋਕ ਫਿਰ ਵੀ
ਹਰ ਇਹਨਾਂ ਮੁਲਕਾਂ ਦੇ ਵਿੱਚ ਹਰ ਬੰਦਾ ਟੈਨਸ਼ਨ ਦੇ ਵਿੱਚ ਰਹਿੰਦਾ, ਲੇਕਿਨ ਉਹ ਆਪਣੇ ਨੂੰ ਰਿਲੈਕਸ ਕਰ ਲਈ ਇੰਡੀਆ ਜਾਵੇ ਜਾਂ ਕਿਤੇ ਹੋਰ ਵੀ ਜਾਵੇ, ਲੇਕਿਨ ਇੰਡੀਆ ਜਦੋਂ ਜਾਂਦੇ ਤੇ ਬੱਚਿਆਂ ਨੂੰ ਵੀ ਲੈ ਕੇ ਜਾਂਦੇ ਆ। ਮੈਂ ਡਾਕਟਰ ਸਾਹਿਬ ਪੁੱਛਣਾ ਚਾਹੁੰਦਾ ਵੀ ਉੱਥੇ ਜਾ ਕੇ, ਕਿਉਂਕਿ ਇੱਕ ਪਾਣੀ ਦੀ ਬੜੀ ਪ੍ਰੋਬਲਮ ਆ ਕਿ ਇੱਥੇ ਇੰਨਾ ਪਾਣੀ ਗੰਦਲਾ ਨਹੀਂ, ਉੱਥੇ ਦਾ ਜਿਹੜਾ ਪੋਲੂਸ਼ਨ ਆ, ਪੋਲੂਸ਼ਨ ਬਹੁਤ ਆ, ਉਹ ਵੀ ਇਫੈਕਟ ਕਰਦਾ ਕਿ ਸਾਡਾ ਇਮਿਊਨ ਸਿਸਟਮ ਵੀ ਖਨੀ ਇੱਥੇ ਕਮਜ਼ੋਰ ਹੋ ਗਿਆ ਰਹਿ ਕੇ, ਤੇ ਉਹਦੇ ਲਈ ਤੁਸੀਂ ਕੀ ਸਾਨੂੰ ਗਾਈਡ ਕਰੋਗੇ ਕਿ ਜਿਹੜੇ ਉੱਥੇ ਜਾ ਕੇ ਕਿਸ ਤਰ੍ਹਾਂ ਪਾਣੀ ਜਾਂ ਖਾਣਾ ਪੀਣਾ ਉਹ ਕਿਸ ਤਰ੍ਹਾਂ ਸਾਨੂੰ ਕਰਨਾ ਚਾਹੀਦਾ ਜੀ? ਦੇਖੋ ਭਾਜੀ, ਜਿਵੇਂ ਤੁਸੀਂ ਇੱਥੇ ਬੈਠੇ ਹੋ ਤੇ ਇੱਥੋਂ ਦਾ ਹਰ ਚੀਜ਼ ਦੀ ਕੁਆਲਿਟੀ ਹੈ, ਪਾਣੀ ਦੀ ਜਾਂ ਖਾਣੇ ਦੀ ਪੂਰੀ ਕੁਆਲਿਟੀ ਔਰ ਸਟ੍ਰਿਕਟਨੈਸ ਵੀ ਹੈਗੀ ਹੈ, ਉਸ ਕਰਕੇ ਕੀ ਹੁੰਦਾ ਹੈ ਕਿ ਬੰਦੇ ਦੀ ਜਿਹੜੀ ਬੋਡੀ ਹੈ ਉਸ ਹਿਸਾਬ ਨਾਲ ਅਡੈਪਟ ਹੋ ਜਾਂਦੀ ਹੈ। ਬਿਲਕੁਲ, ਜਦੋਂ ਆਪਾਂ ਵਾਪਸ ਆਪਣੇ ਇੰਡੀਆ ਜਾਂਦੇ ਹਾਂ ਕਿ ਜਿੱਥੇ ਆਪਾਂ ਮੰਨਦੇ ਹਾਂ ਕਿ ਇੰਨੀ ਜ਼ਿਆਦਾ ਨਹੀਂ ਹੈਗੀ ਕੇਅਰ ਨਹੀਂ ਕਰਦੇ ਆਪਾਂ, ਖਾਣੇ ਦੀ ਕੋਈ ਇੰਨਾ ਕੰਟਰੋਲ ਨਹੀਂ ਗਾ ਜਾਂ ਆਪਾਂ ਕੋਈ ਉਹਨਾਂ ਦੇ ਉੱਪਰ ਕੋਈ ਸਟ੍ਰਿਕਟ ਵਾਚ ਨਹੀਂ ਹੈਗੀ, ਸੋ ਉੱਥੇ ਫਿਰ ਕੁਆਲਿਟੀ ਦਾ ਕੰਪਰੋਮਾਈਜ਼ ਹੋ ਜਾਂਦਾ, ਔਰ ਤੁਸੀਂ ਇੱਥੋਂ ਦੇ ਕੰਪਰੋਮਾਈਜ਼ ਜਦੋਂ ਹੁੰਦਾ ਤੁਸੀਂ ਖਾਂਦੇ ਹੋ ਤਾਂ ਕਈ ਵਾਰੀ ਓਬਵੀਅਸਲੀ ਤੁਹਾਡਾ ਪੇਟ ਖਰਾਬ ਹੋ ਜਾਂਦਾ, ਕਿਉਂਕਿ ਉੱਥੇ ਤੁਹਾਡਾ ਇਮਿਊਨ ਸਿਸਟਮ ਉਹੋ ਜਿਹਾ ਡਿਵੈਲਪ ਨਹੀਂ ਹੋਇਆ, ਸੋ ਜਿਹਨੂੰ ਓਬਵੀਅਸਲੀ ਡਿਵੈਲਪ ਹੁੰਦੇ ਨੂੰ 2-4 ਦਿਨ ਜਾਂ ਹਫ਼ਤਾ 10 ਦਿਨ ਲੱਗ ਜਾਂਦੇ ਆ, ਸੋ ਬੋਡੀ ਆਪਣੀ ਦੇ ਵਿੱਚ ਇੱਕ ਸ਼ਕਤੀ ਹੈ, ਬਟ ਸਟਿਲ ਜੇ ਤੁਸੀਂ ਉੱਥੇ ਖਾਣਾ ਪੀਣਾ ਹੈਗਾ ਜਾਂ ਕੋਈ ਪਾਣੀ ਪੀਣਾ ਜਾਂ ਖਾਣਾ ਪੀਣਾ ਹੈ ਤੇ ਉਹ ਕੋਸ਼ਿਸ਼ ਕੀਤਾ ਜਾਵੇ ਜਿਹੜਾ ਕੁਕਡ ਫੂਡ ਜਾਂ ਗਰਮ ਖਾਣਾ ਉਹ ਖਾਵੇ, ਜਿਵੇਂ ਦਹੀਂ ਵਾਲੀਆਂ ਚੀਜ਼ਾਂ ਜਾਂ ਸੈਲਡਸ ਹੁੰਦੇ ਆ ਜਿੰਨੇ ਵੀ ਆਪਣੇ, ਇਹ ਚੀਜ਼ਾਂ ਨੂੰ ਅਵੋਇਡ ਕਰੇ ਬਾਹਰ ਜਾ ਕੇ, ਇਹਨਾਂ ਦੇ ਵਿੱਚ ਇਹ ਰੋ ਹੈ, ਇਹਨਾਂ 'ਚ ਇਨਫੈਕਸ਼ਨ ਹੋਣ ਦੇ ਜ਼ਿਆਦਾ ਡਰ ਹੈ, ਦਾਲ ਜਾਂ ਸਬਜ਼ੀ ਹੈ ਉਹ ਗਰਮ ਹੋਗੀ ਉਹਦੇ 'ਚ ਜੇ ਕੋਈ ਇਨਫੈਕਸ਼ਨ ਹੋਊਗੀ ਕੀਟਾਣੂ ਹੋਣਗੇ ਉਹ ਮਰ ਜਾਣਗੇ ਗਰਮੀ ਨਾਲ, ਸੋ ਫੁਲਕਾ ਖਾ ਲਓ, ਦਾਲ ਫੁਲਕਾ ਖਾਓ, ਜਿੱਥੇ ਜੇ ਹੋਟਲ ਜਾਂ ਢਾਬਾ ਕੋਈ ਵਧੀਆ ਚੱਲਦਾ ਉੱਥੇ ਖਾਓ, ਪਾਣੀ ਮੈਂ ਇਹੀ ਕਹੂੰਗਾ ਕਿ ਤੁਸੀਂ ਉੱਥੋਂ ਦਾ ਪਾਣੀ ਬਿਸਲਰੀ ਪੀਓ, ਕਿਉਂਕਿ ਆਪਣੀ ਇਮਿਊਨਿਟੀ ਤੁਹਾਡੀ ਇੱਧਰਲੇ ਪਾਸੇ ਨਹੀਂ ਡਾਊਨ ਆ, ਔਰ ਸਾਰੇ ਜਣੇ ਬਿਸਲਰੀ ਜਾਂ ਮਤਲਬ ਕੋਈ ਵੀ ਮਿਨਰਲ ਵਾਟਰ, ਹਾਂ ਮਿਨਰਲ ਵਾਟਰ ਵੀ, ਉਹ ਕਈ ਵਾਰ ਡਾਕਟਰ ਸਾਹਿਬ ਗੱਲ ਇੱਦਾਂ ਵੀ ਆਉਂਦੀ ਆ ਵੀ ਮਿਨਰਲ ਵਾਟਰ ਵੀ ਜਿਹੜਾ ਹੈਗਾ ਉਹ ਵੀ ਪਤਾ ਨਹੀਂ ਲੱਗਦਾ ਵੀ ਬੋਤਲਾਂ 'ਚ, ਕਈ ਵਾਰ ਸ਼ੱਕੀ ਤੇ ਆਮ ਗੱਲ ਕਹੀ ਜਾਂਦੀ ਆ ਜਿਹੜਾ ਪਾਣੀ ਨਾ ਹੋਵੇ ਕਿ ਤੇ ਬਾਹਰ ਕੇ ਰੱਖ ਲੈਂਦੇ ਉਹ ਜਿਹੜਾ ਪਾਣੀ ਬਾਹਰ, ਹਾਂ ਜੀ ਜੀ, ਉਹ ਠੀਕ ਰਹਿੰਦਾ ਜੀ, ਉਹ ਵੀ ਦੇਖੋ ਮੈਂ ਦੇਖੋ, ਹਾਂ ਬਿਲਕੁਲ ਉਬਾਲ ਕੇ ਪਾਣੀ ਪੀਏ, ਉਹ ਤਾਂ ਤੁਸੀਂ ਹੁਣ ਘਰ ਦੇ ਵਿੱਚ ਜਦੋਂ ਤੁਸੀਂ ਨਿਕਲੇ ਹੋ ਬੋਤਲ ਪਾ ਕੇ ਉਬਾਲ ਕੇ ਪਾਣੀ ਲੈ ਲਓ, ਮੇਰਾ ਕਹਿਣ ਦਾ ਮਤਲਬ ਇਹ ਵੀ ਹੈ ਕਿ ਜਿਵੇਂ ਹੁਣ ਕੋਈ ਕੰਪਨੀ ਹੈ, ਕੋਈ ਕੰਪਨੀ ਜਿਹੜੇ ਜਿਵੇਂ ਮੰਨ ਲਓ ਕੋਕਾ ਕੋਲਾ ਵਾਲੇ ਆ ਜਾਂ ਪੈਪਸੀ ਵਾਲੇ ਆ, ਇਹਨਾਂ ਦੇ ਇਹ ਪਾਣੀ ਜਿਹੜਾ ਬੋਟਲਸ ਭਰਦੇ ਆ ਇਹ ਐਟਲੀਸਟ ਇਹਨਾਂ ਦੇ ਤੁਹਾਨੂੰ ਇੱਕ ਯਕੀਨ ਹੈ ਕਿ ਤੁਸੀਂ ਕੁਛ ਕਿਸੇ ਚੰਗੀ ਕੰਪਨੀ ਦਾ ਰਿਪਿਊਟਡ ਦਾ ਪਾਣੀ ਪੀ ਰਹੇ ਹੋ, ਸੋ ਉਹਦੇ 'ਚ ਮਤਲਬ ਮੈਨੂੰ ਜੋ ਲੱਗਦਾ ਕਿ ਥੋੜ੍ਹੇ ਜਿਹੇ ਚਾਂਸਿਸ ਘੱਟ ਹੁੰਦੇ ਆ, ਮਤਲਬ ਕੁਆਲਿਟੀ ਆਫ ਪਾਣੀ ਠੀਕ ਹੈ ਹੁੰਦਾ, ਇਹ ਜਿਹਾ ਚਾਂਸ ਨਹੀਂ ਹੁੰਦਾ ਕਿ ਪੇਟ ਖਰਾਬ ਹੋਊਗਾ ਜਾਂ ਕੋਈ ਉਹਦੇ 'ਚ ਬਹੁਤ ਜ਼ਿਆਦਾ ਸਾਲਟਸ ਹੈ, ਜਿਵੇਂ ਆਪਣੇ TDS ਬਹੁਤ ਹੁੰਦਾ ਆਪਣੇ ਇੱਧਰ ਇੰਡੀਆ ਦੇ ਵਿੱਚ, ਬੋਰ ਦਾ ਪਾਣੀ ਆ ਉੱਥੇ, TDS ਹੈ, ਛੋਰੇ ਵਾਲਾ ਪਾਣੀ ਹੈ, ਸੋ ਉਹ ਚੀਜ਼ ਅਵੋਇਡ ਹੋ ਜਾਂਦੀ ਹੈ। ਹਾਂ ਬਿਲਕੁਲ, ਇਹ ਤੁਹਾਡੀ ਗੱਲ ਠੀਕ ਹੈ, ਮੈਂ ਤੁਸੀਂ ਐਜ਼ ਏ ਡਾਕਟਰ ਇਹ ਵੀ ਦੱਸ ਸਕਦੇ ਜਿੱਦਾਂ ਫਰਜ਼ ਕਰ ਲਓ ਵੀ ਉਹ ਠੀਕ ਆ ਵੀ ਇਹ ਮਿਲਨ ਵਾਟਰ ਆ, ਭਾਵਾਂ ਉਹ ਨਾ ਹੀ ਹੋਵੇ ਕੋਕਾ ਕੋਲਾ ਦਾ, ਕਿੱਦਾਂ ਤੁਹਾਡੀ ਜਿਹੜੀ ਅੰਦਰਲੇ ਟਰਨ ਵੈਲ ਪਾਵਰ ਆ ਉਹ ਫੇ ਇਹ ਫਰਕ ਪੈਂਦਾ ਜੀ ਵੀ ਮਤਲਬ ਹਾਂ ਮੈਂ ਚੰਗਾ ਪਾਣੀ ਪੀਤਾ ਆ, ਮੇਰੇ ਸਾਈਕੋਲੋਜੀਕਲੀ ਹੈ ਨਾ, ਸਾਈਕੋਲੋਜੀਕਲੀ ਤੁਹਾਨੂੰ ਪਤਾ ਹੈ ਕਿ ਯੂ نو ਕਿ ਯੂ ਆਰ ਡਰਿੰਕਿੰਗ ਸਮ ਗੁੱਡ ਕੰਪਨੀ ਬਿਸਲਰੀ ਹੈ, ਜਿਵੇਂ ਬਿਸਲਰੀ ਮਤਲਬ ਉਹਨਾਂ ਨੇ ਆਪਣਾ ਸਟੈਂਡਰਡ ਮੇਨਟੇਨ ਕਰਨਾ ਹੈ, ਸੋ ਦੇ ਵਿਲ ਆਬਵੀਅਸਲੀ ਗਿਵ ਯੂ ਅ ਗੁੱਡ ਕੁਆਲਿਟੀ, ਜਿਵੇਂ ਆਪਣੇ ਦੇ ਕਾਰਪੋਰੇਟ ਦੇ ਹੈਗੇ ਡੇਡੀ ਵੱਡੇ ਵੱਡੇ ਕੰਪਨੀ, ਸੋ ਸਾਈਕੋਲੋਜੀਕਲੀ ਯੂ ਫੀਲ ਦੈਟ, ਬਾਕੀ ਤਾਂ ਕਿਉਂਕਿ ਹਰ ਚੀਜ਼ ਕੈਮੀਕਲ ਜਿਹੜਾ ਉਹ ਬਹੁਤ ਜ਼ਿਆਦਾ ਹੋ ਗਿਆ, ਇਹ ਕੈਮੀਕਲ ਦਾ ਵੀ ਇਫੈਕਟ ਬੋਡੀ ਤੇ ਹੈਗਾ ਜੀ, ਬਹੁਤ ਜ਼ਿਆਦਾ ਇਫੈਕਟ ਹੈ ਜੀ, ਜਿਹੜਾ ਕਿ ਆਪਾਂ ਨੂੰ ਮੈਨੂੰ ਲੱਗਦਾ ਨਹੀਂ ਕਿ ਆਪਾਂ ਨੂੰ ਪਤਾ ਲੱਗਦਾ ਹੋਊਗਾ, ਕਿਉਂਕਿ ਆਪਾਂ ਪਾਣੀ ਪੀ ਲਿਆ, ਖਾਣਾ ਖਾ ਲਿਆ, ਆਪਾਂ ਨੂੰ ਨਹੀਂ ਪਤਾ ਕਿ ਉਹ ਇੰਨਾ ਜ਼ਿਆਦਾ ਕੈਮੀਕਲ ਰੇਹਾਂ ਸਪਰੇਆਂ ਜਿਹੜੀਆਂ ਹੁੰਦੀਆਂ ਆਪਾਂ ਇੱਡੇ ਉੱਡੇ ਕਰਦੇ ਹਾਂ, ਅਤੇ ਉਹ ਖਾਣੇ ਇੱਕ ਫੂਡ ਚੇਨ ਦੇ ਵਿੱਚ ਆਪਣੇ ਉਹ ਆ ਜਾਂਦੀ ਹੈ, ਸੋ ਆਪਣੇ ਪਾਣੀ 'ਚ ਚਲੀ ਗਈ, ਪਾਣੀ ਆਪਾਂ ਉਹ ਪੀਤਾ ਆਪਣੇ ਅੰਦਰ ਚਲਾ ਗਿਆ, ਆਲਦੋ ਮਾਤਰਾ ਜਾਂ ਫਿਰ ਰੇਡੀਓਐਕਟਿਵ ਯੂਰੇਨੀਅਮ ਇਹੋ ਜਿਹੇ ਮਟੀਰੀਅਲ ਜਿਹੜੇ ਕਾਫੀ ਪਾਏ ਗਏ ਆ ਸਾਡੇ ਉੱਧਰ ਮਾਲਵੇ ਵਾਲੇ ਪਾਸੇ, ਉੱਥੇ ਤਾਂ ਸਾਡੇ ਤਾਂ ਇਸ ਚੀਜ਼ ਨੂੰ ਕੈਂਸਰ ਬੈਲਟ ਕਿਹਾ ਜਾਂਦਾ, ਸੋ ਇਹ ਕੈਂਸਰ ਬੈਲਟ ਜਿਹੜੀ ਹੈ ਇਹ ਕੈਂਸਰ ਟ੍ਰੇਨ ਵੀ ਜਾਂਦੀ ਆ, ਬਠਿੰਡੇ ਤੋਂ ਬੀਕਾਨੇਰ ਨੂੰ ਕੈਂਸਰ ਟ੍ਰੇਨ ਜਾਂਦੀ ਆ, ਸੋ ਆਪਣੇ ਚਲੋ ਉਹ ਅੱਡ ਗੱਲ ਆ ਕਿ ਉਸ ਟਾਈਮ ਇੰਨੀ ਫੈਸਿਲਿਟੀ ਮਾਲਵੇ 'ਚ ਨਹੀਂ ਸੀਗੀਆਂ, ਹੁਣ ਹੈਗੀਆਂ ਫੈਸਿਲਿਟੀਜ਼, ਬਟ ਸਟਿਲ ਲੋਕ ਉੱਥੋਂ ਹਜੇ ਬੀਕਾਨੇਰ ਜਾਂਦੇ ਆ ਕੈਂਸਰ ਟ੍ਰੇਨ ਦੇ ਉੱਤੇ, ਪਰ ਇਹ ਬੈਲਟ ਹੈ ਜਿਹੜੀ ਇਹ ਮਾਲਵਾ ਬੈਲਟ ਆ ਜਿਹੜੀ ਇਹ ਕੈਂਸਰ ਬੈਲਟ ਆ, ਇੱਥੇ ਹੋ ਸਕਦਾ ਹੈ ਕਿ ਦ ਰੀਜ਼ਨ ਓਬਵੀਅਸਲੀ ਇਸ ਗਰਾਊਂਡ ਵਾਟਰ ਦੇ ਵਿੱਚ ਜਾਂ ਗਰਾਊਂਡ ਦੇ ਵਿੱਚ ਯੂਰੇਨੀਅਮ ਜਾਂ ਇਹੋ ਜਿਹੇ ਮਟੀਰੀਅਲ ਹੈਗੇ ਆ ਜਿਹੜੇ ਕਿ ਆਪਾਂ ਇੰਜੈਸਟ ਕਰ ਲੈਂਦੇ, ਮਰਕਰੀ ਹੋ ਗਿਆ ਜਾਂ ਕੈਮੀਕਲਸ ਹੋ ਗਏ, ਇਹ ਕਾਰਸੀਨੋਜੈਨਿਕ ਹੈ, ਦੇ ਆਰ ਕਾਰਸੀਨੋਜੈਨਿਕ ਐਂਡ ਦੇ ਯੂ ਨੈਵਰ ਨੋ ਕਿ ਕਦੋਂ ਇੱਕ ਟਰਨ ਅਪ ਹੋ ਜਾਏ ਇਹਨਾਂ ਕੈਂਸਰ, ਸੋ ਦੈਟ ਇਜ਼ ਵਾਟ ਇਜ਼ ਦਾ ਰੀਜ਼ਨ ਆਫ
ਕੈਂਸਰ ਇਨ ਦਿਸ ਮਾਲਵਾ ਰੀਜਨ? ਤੇ ਕੈਂਸਰ ਦੀ ਜਿਹੜੀ ਗੱਲ ਹੈਗੀ ਜੀ ਬਹੁਤ ਜ਼ਿਆਦਾ, ਤੇ ਇੱਥੇ ਫਿਰ ਆਪਣੇ ਹੋਸਪਿਟਲ 'ਚ ਕੈਂਸਰ ਬਾਰੇ ਵੀ? ਹਾਂਜੀ, ਕੈਂਸਰ ਦੇ ਜਿੱਥੋਂ ਦਾ ਗੱਲ ਕਰਦੇ ਹਾਂ, ਆਪਾਂ ਕੈਂਸਰ ਦੇ ਸਾਰੇ ਤਰ੍ਹਾਂ ਦੇ ਇਲਾਜ ਟ੍ਰੀਟਮੈਂਟ ਮਤਲਬ ਆਪਾਂ ਕਰ ਰਹੇ ਹਾਂ। ਹਾਂ, ਇਹਦੇ 'ਚ ਅਸੀਂ ਹੁਣ ਇਸ ਸਾਲ ਮਤਲਬ ਹੁਣ ਵਿਦਿਨ ਨੈਕਸਟ 1 ਈਅਰ ਅਸੀਂ ਇਹਨਾਂ ਦੇ ਜਿਹੜੀ ਰੇਡੀਓਥੈਰੇਪੀ ਹੁੰਦੀ ਹੈ ਤੇ ਉਹ ਅਸੀਂ ਐਡ ਕਰਨ ਦੀ ਸੋਚ ਰਹੇ ਹਾਂ। ਇਸ ਵਾਰੀ ਹੁਣ ਸਾਡਾ ਨੈਕਸਟ ਟਾਰਗੇਟ ਇਸ ਮੈਡੀਕਲ ਕਾਲਜ ਦੇ ਵਿੱਚ ਕਿ ਉਹ ਰੇਡੀਓਥੈਰੇਪੀ ਨੂੰ ਅਸੀਂ ਸੈਟਅਪ ਕਰਾਂਗੇ ਤਾਂ ਕਿ ਅਸੀਂ ਰੀਜਨੇਬਲ ਔਰ ਐਥੀਕਲ ਤਰੀਕੇ ਨਾਲ ਪ੍ਰੋਫੈਸ਼ਨਲ ਮੈਨਰ ਅਸੀਂ ਕੈਂਸਰ ਦਾ ਟ੍ਰੀਟਮੈਂਟ ਕਰ ਸਕੀਏ। ਔਰ ਸਾਡੇ ਕੋਲ ਚੰਗੇ ਚੰਗੇ ਡਾਕਟਰ ਜਿਹੜੇ ਸਾਡੇ ਕੋਲ ਜਿਹੜੇ ਕਿ ਟਾਟਾ ਇੰਸਟੀਚਿਊਟ ਜਿਵੇਂ ਬੰਬੇ ਤੋਂ ਆ, ਉਹਨਾਂ ਨੂੰ ਅਸੀਂ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਉਹ ਸਾਨੂੰ ਮੋਸਟ ਲਾਈਕਲੀ ਸਾਨੂੰ ਉਹ ਜੁਆਇਨ ਕਰ ਜਾਣਗੇ ਨੈਕਸਟ ਮੰਥ ਦੇ ਵਿੱਚ ਵਿੱਚ। ਅਤੇ ਉਹ ਕੀਮੋਥੈਰੇਪੀ ਕੈਂਸਰ ਟ੍ਰੀਟਮੈਂਟ ਮਲਟੀ ਫੈਕਟੋਰੀਅਲ ਹੈ। ਪਹਿਲਾਂ ਸਰਜਰੀਕਲ ਪਾਰਟ ਆ ਜਾਂਦਾ ਜੀ, ਫਿਰ ਕੀਮੋਥੈਰੇਪੀ ਆ ਜਾਂਦੀ ਹੈ, ਫਿਰ ਰੇਡੀਏਸ਼ਨ ਆ ਜਾਂਦੀ ਹੈ। ਕਿਸੇ ਕੈਂਸਰ ਨੂੰ ਰੇਡੀਏਸ਼ਨ ਲੱਗਦੀ ਹੈ, ਕਿਸੇ ਨੂੰ ਕੀਮੋਥੈਰੇਪੀ ਲੱਗਦੀ ਹੈ। ਸੋ ਉਹ ਸਾਰੇ ਇੱਕ ਹੋਲ ਇਨ ਹੋਲ ਸੈਟਅਪ ਅਸੀਂ ਉਹ ਸਟਾਰਟ ਕਰਨ ਜਾ ਰਹੇ ਹਾਂ ਨੈਕਸਟ ਈਅਰ ਤੋਂ। ਰੱਬ ਮਿਹਰ ਕਰੇ ਤੇ ਅਗਲੇ ਸਾਲ ਤੋਂ ਅਸੀਂ ਤੁਹਾਡੇ ਰੂਬਰੂ ਦੁਆਰ ਤੋਂ ਹੋਵਾਂਗੇ, ਤੁਹਾਨੂੰ ਦੱਸਾਂਗੇ ਕਿ ਅਸੀਂ ਉੱਥੇ ਸ਼ੁਰੂ ਕਰਤਾ ਹੈ। ਤੇ ਜੇ ਕਿਸੇ ਨੂੰ ਕੋਈ ਸਲਾਹ ਲੈਣੀ ਹੈ ਕਿਸੇ ਨੂੰ, ਤੇ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਐਥੀਕਲੀ ਸਲਾਹ ਦੇਵਾਂਗੇ ਕਿ ਕੀ ਹੋਣਾ ਚਾਹੀਦਾ, ਕਿੱਥੇ ਕਰਾਉਣਾ ਚਾਹੀਦਾ। ਜੀ ਜੀ ਬਿਲਕੁਲ। ਦੇਖੋ ਜੀ, ਮੈਂ ਇਹ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਬਠਿੰਡੇ ਦੇ ਮਾਲਵੇ ਦੇ ਵਿੱਚ ਬਠਿੰਡੇ 'ਚ ਮੈਂ ਕਹਿੰਦਾ ਇਹ ਲੋਕ ਵਡਭਾਗੇ ਆ ਜਿੱਥੇ ਇੱਦਾਂ ਦਾ ਹੋਸਪਿਟਲ ਬਣਿਆ ਹੈ। ਕਿਉਂਕਿ ਕਿਤੇ ਵੀ ਜੇ ਇੱਕ ਹੋਸਪਿਟਲ 'ਚ ਜਾਂਦੇ ਤਾਂ ਉੱਥੇ ਤੁਹਾਨੂੰ ਕਦੀ ਵੀ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਂਦੀ। ਜੇ ਕੋਈ ਕਿਸੇ ਤਰ੍ਹਾਂ ਦੀ ਵੀ ਬਿਮਾਰੀ ਹੈ ਤਾਂ ਹਰ ਬਿਮਾਰੀ ਦਾ ਉੱਥੇ ਇਲਾਜ ਹੁੰਦਾ। ਅਤੇ ਇਹ ਠੀਕ ਹੈ, ਚਲੋ ਅਸੀਂ ਤਾਂ ਇਹੀ ਅਰਦਾਸ ਕਰਦੇ ਵੀ ਕੋਈ ਬੰਦੇ ਸਾਰੇ ਤੰਦਰੁਸਤ ਰਹਿਣ, ਬਿਮਾਰ ਨਾ ਹੋਣ, ਪਰ ਜਿਹੜਾ ਬੰਦਾ ਜੀਵ ਆਇਆ ਉਹਨੇ ਇੱਕ ਨਾ ਇੱਕ ਦਿਨ ਤਾਂ ਸੰਸਾਰ ਤੋਂ ਵੀ ਜਾਣਾ, ਅਤੇ ਲੇਕਿਨ ਬਿਮਾਰੀਆਂ ਵੀ ਖਾਣ ਪੀਣ ਨਾਲ, ਕਿਉਂਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਪਾਣੀ ਦੀ ਜੇ ਕੋ ਜਾਂ ਕੈਮੀਕਲ ਇੱਦਾਂ ਦੀਆਂ ਚੀਜ਼ਾਂ ਜਦੋਂ ਅਸੀਂ ਖਾਂਦੇ ਹਾਂ, ਸਪਰੇਆਂ ਇੱਦਾਂ ਦੀਆਂ ਹੁੰਦੀਆਂ ਸਬਜ਼ੀਆਂ, ਅਤੇ ਕਈ ਵਾਰ ਖਬਰਾਂ 'ਚ ਸੁਣੀ ਦਾ ਪੱਠੇ ਖਾ ਕੇ ਪਸ਼ੂ ਮਰ ਗਏ, ਮੱਝਾਂ ਮਰ ਗਈਆਂ, ਜਾਂ ਉਹ ਸਪਰੇਅ ਕੀਤੀ ਸੀ ਉਹਨਾਂ ਨੇ, ਮਤਲਬ ਤਾਜ਼ੀ ਸਪਰੇਅ ਕੀਤੀ ਸੀ। ਸੋ ਇਸ ਕਰਕੇ ਇੱਕ ਡਾਕਟਰ ਸਾਹਿਬ ਉੱਥੇ ਦਾ, ਮੈਂ ਜਨਰਲ ਗੱਲ ਕਰਦਾ ਵੀ ਲੋਕ ਪੈਸੇ ਮਗਰੀ ਸ਼ਾਇਦ ਦੌੜ ਜ਼ਿਆਦਾ ਲੱਗੀ ਆ, ਸਬਜ਼ੀਆਂ ਨੂੰ ਵੀ ਟੀਕੇ ਲਾ ਕੇ ਵੱਡੀ ਕਰ ਲੈਂਦੇ, ਜਾਂ ਗਾਈਆਂ ਮੱਝਾਂ ਨੂੰ ਵੀ ਟੀਕੇ ਲਾ ਕੇ ਕੋਈ ਉਹਦਾ ਦੁੱਧ ਵਧਾਉਣ ਦੀ ਕਰਦੇ ਆ। ਇਹ ਵੀ ਤਾਂ ਇੱਕ ਮੈਂ ਕਹਿੰਦਾ ਰੋਗ ਨਹੀਂ ਵੱਡਾ ਸਾਰਾ ਜੀ? ਤੁਸੀਂ ਬਿਲਕੁਲ ਠੀਕ ਕਿਹਾ ਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਆਪਾਂ ਹੁਣੇ ਗੱਲ ਕਰਕੇ ਮੈਂ ਕਿਹਾ ਕਿ ਜਿਹੜੀ ਉੱਥੇ ਕੰਟਰੋਲ ਨਹੀਂ ਹੈ, ਕੰਟਰੋਲ ਜਿਵੇਂ ਇੱਥੇ ਤੁਹਾਨੂੰ ਪਤਾ ਹੈ ਜੋ ਤੁਸੀਂ ਖਾ ਰਹੇ ਹੋ ਪੀ ਰਹੇ ਹੋ ਚੀਜ਼ ਉਹ ਪਿਓਰ ਹੈ ਔਰ ਉਹਦੇ 'ਚ ਕੋਈ ਮਿਲਾਵਟ ਨਹੀਂ ਹੈ। ਹੁਣ ਇੰਡੀਆ ਦੇ ਵਿੱਚ ਇਹੀ ਪ੍ਰੋਬਲਮ ਹੈ ਕਿ ਉੱਥੇ ਕੋਈ ਕੰਟਰੋਲ ਨਹੀਂ ਹੈਗਾ, ਤਾਂ ਉੱਥੇ ਜਿਵੇਂ ਜੋ ਜਿਹਨੂੰ ਜਿਵੇਂ ਜੀ ਲੱਗਦਾ ਉਵੇਂ ਉਹ ਕਰਦਾ ਹੈ, ਅਤੇ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਿ ਤੁਸੀਂ ਜੋ ਦੁੱਧ ਪੀ ਰਹੇ ਹੋ ਜਾਂ ਜੋ ਵੀ ਖਾ ਰਹੇ ਹੋ ਉਹ ਕਿਵੇਂ ਬਣ ਗਈ ਆ, ਕਿਵੇਂ ਬਣੀ ਆ, ਉਹ ਟੀਕਾ ਲਾ ਕੇ ਆਇਆ ਕਿਵੇਂ। ਸੋ ਇਸ ਕਰਕੇ ਅਡਲਟਰੇਸ਼ਨ ਜਿਹੜੀ ਹੈ ਨਾ ਉਹ ਬਹੁਤ ਹੀ ਜ਼ਿਆਦਾ ਤੁਹਾਨੂੰ ਨੁਕਸਾਨ ਪਹੁੰਚਾ ਰਹੀ ਆ, ਜਦਕਿ ਅਣਜਾਣੇ ਦੇ ਵਿੱਚ। ਪਰ ਇਹਦੇ 'ਚ ਦੇਖਿਆ ਜਾਵੇ ਤਾਂ ਗੌਰਮੈਂਟ ਨੂੰ ਚਾਹੀਦਾ, ਗੌਰਮੈਂਟਾਂ ਦੇ, ਹਾਂਜੀ ਸਾਡੇ ਇੱਥੇ ਗੌਰਮੈਂਟਾਂ ਦੀ ਇਹ ਜਿਹੜੀ ਸੋਚ ਹੈ ਇਸ ਤਰ੍ਹਾਂ ਦੀ ਹੈ ਨਹੀਂ ਵੀ ਜਿਹੜੀ। ਇੱਕ ਤਾਂ ਇਹ ਵੀ ਤੁਸੀਂ ਇਸ ਫੀਲਡ 'ਚ ਤੁਹਾਨੂੰ ਓਬਵੀਅਸਲੀ ਜ਼ਿਆਦਾ ਪਤਾ, ਜਿਹੜੀ ਪੰਜਾਬ 'ਚ ਖਾਸ ਕਰਕੇ ਜਿਹੜੀ ਲਾਈਫ ਸਟਾਈਲ ਚੇਂਜਿਸ ਆਈਆਂ ਆ ਉਹਦੇ ਨਾਲ ਜਿਹੜੀਆਂ ਬਿਮਾਰੀਆਂ, ਹੁਣ ਮੇਰੇ ਖਿਆਲ ਹੁਣ ਪਹਿਲਾਂ ਬਲੱਡ ਪ੍ਰੈਸ਼ਰ ਵੀ ਜ਼ਿਆਦਾ ਆ, ਸ਼ੂਗਰ ਵੀ ਜ਼ਿਆਦਾ ਆ, ਅਤੇ ਇੱਦਾਂ ਦੀਆਂ ਕੁਛ ਫੂਡ ਜਿਹੜੇ ਆਏ ਆ ਬਾਹਰਲੇ ਜਿਹੜੇ ਮੈਕਡੋਨਲਡ ਬਰਗਰ ਵਾਲੇ, ਅਤੇ ਬੱਚੇ ਉਹ ਤਾਂ ਹੁਣ ਨਿੱਕੇ ਨਿੱਕੇ ਬੱਚਿਆਂ ਨੂੰ ਨੂਡਲ ਅਤੇ ਸਾਰਿਆਂ ਨੂੰ ਪਤਾ ਵੀ ਨੂਡਲ ਦਿੰਦੇ ਆ, ਸਾਨੂੰ ਨਹੀਂ ਪਤਾ ਹੁੰਦਾ ਸੀਗਾ। ਮਤਲਬ ਇਹਦੇ ਨਾਲ ਪੰਜਾਬ ਦੀ ਮਤਲਬ ਜਿਹੜੀ ਜਨਰਲ ਹੈਲਥ ਹੈ ਉਹ ਵੀ ਥੱਲੇ ਗਈ ਹੈ, ਉਹ ਕਿੰਨਾ ਕੁ ਜ਼ਿਆਦਾ ਫਰਕ ਪਿਆ ਹੁਣ? ਦੇਖੋ ਉਹ ਮੈਂ ਕਹਿ ਨਹੀਂ ਕਿਹਾ, ਮਤਲਬ ਇਕੱਲਾ ਇਹ ਪੰਜਾਬ ਦਾ ਨਹੀਂ, ਚਲੋ ਆਪਾਂ ਪੰਜਾਬ ਦੇ ਸਹੀ, ਮੈਂ ਪੰਜਾਬ ਤੋਂ ਆਇਆ, ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਬਟ ਮੈਂ ਓਵਰਆਲ ਦੱਸਾਂਗਾ ਕਿ ਜਦੋਂ ਦਾ ਇਹ ਜਿੰਨਾ ਵੀ ਫਾਸਟ ਫੂਡ ਆਇਆ ਇਹਨਾਂ ਨੇ ਓਬਵੀਅਸਲੀ ਇਹ ਸਾਰੇ ਚੀਜ਼ਾਂ ਨੁਕਸਾਨ ਹੀ ਕਰਦੀਆਂ, ਮੋਟਾਪਾ ਹੀ ਲਿਆਉਂਦੀਆਂ। ਦੂਸਰੀ ਗੱਲ ਹੈਗੀ ਆ ਕਿ ਤੁਸੀਂ ਅੱਜ ਕੱਲ੍ਹ ਟੀਵੀ ਹੈ, ਮੋਬਾਈਲ ਹੈ, ਸੈਡੈਂਟਰੀ ਲਾਈਫ ਹੋ ਗਈ, ਆਪਾਂ ਘਰੇ ਬੈਠ ਰਹੇ ਨੇ, ਖਾ ਲਿਆ ਬੈਠ ਗਏ, ਉਹ ਮਤਲਬ ਉਦੋਂ ਬਾਅਦ ਆਪਣਾ ਕੋਈ ਵਾਕ ਨਹੀਂ, ਕੋਈ ਐਕਸਰਸਾਈਜ਼ ਨਹੀਂ, ਸੋ ਉਸ ਕਰਕੇ ਵੀ ਬਿਮਾਰੀਆਂ ਜ਼ਿਆਦਾ ਲੱਗਦੀਆਂ ਪਈਆਂ। ਅਤੇ ਦੂਸਰੀ ਗੱਲ ਹੈ ਕਿ ਜੇ ਕੋਈ ਅੱਜ ਕੱਲ੍ਹ ਘਿਓ ਮੱਖਣ ਆਪਾਂ ਖਾਂਦੇ ਹਾਂ ਪੰਜਾਬ 'ਚ, ਜਿਵੇਂ ਕਹਿੰਦੇ ਕਿ ਘਿਓ ਮੱਖਣ ਬੜਾ ਮਿਲਦਾ, ਅਤੇ ਉੱਥੇ ਫਿਰ ਜਦੋਂ ਇਹ ਖਾਵਾਂਗੇ ਤਾਂ ਹਾਰਟ ਅਟੈਕ ਦਾ ਦੀਆਂ ਬਿਮਾਰੀਆਂ ਵਗੈਰਾ ਜ਼ਿਆਦਾ ਹੁੰਦੀਆਂ ਹਨ। ਸੋ ਇਹ ਸਾਰੀਆਂ ਚੀਜ਼ਾਂ ਲਾਈਫ ਸਟਾਈਲ ਦੇ ਨਾਲ ਹੈ, ਤੁਸੀਂ ਲਾਈਫ ਸਟਾਈਲ ਨੂੰ ਮੋਡੀਫਾਈ ਕਰ ਲਓਗੇ ਤਾਂ ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ, ਭਾਵੇਂ ਤੁਸੀਂ ਅਮੈਰੀਕਾ 'ਚ ਬੈਠੇ ਹੋ, ਭਾਵੇਂ ਇੰਡੀਆ 'ਚ ਬੈਠੇ ਹੋ, ਲਾਈਫ ਸਟਾਈਲ ਮੋਡੀਫਿਕੇਸ਼ਨ ਇਜ਼ ਵਾਟ ਇਜ਼ ਰਿਕੁਆਇਰਡ। ਜੀ, ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਹੁਣ ਤੁਸੀਂ
ਫੋਨ ਤੇ ਵੀ ਗੱਲ ਕਰ ਸਕਦੇ ਹੋ ਜੋ ਪੁੱਛਣ ਉਹਨਾਂ ਨਾਲ ਜੇ ਕੋਈ ਗੱਲ ਕਰਨੀ ਹੋਵੇ ਹੋਰ ਕੋਈ ਗੱਲ ਤੁਸੀਂ ਮੈਡੀਕਲ ਬਾਰੇ ਕੋਈ ਸਲਾਹ ਲੈਣੀ ਹੋਵੇ ਡਾਕਟਰ ਸਾਹਿਬ ਤੋਂ ਤਾਂ ਉਹ ਵੀ ਤੁਸੀਂ ਫੋਨ ਕਰ ਸਕਦੇ ਆ ਭੂਸ਼ਣ ਜੀ ਤੁਸੀਂ ਅੱਜ ਕੀ ਮਤਲਬ ਦੱਸਣਾ ਚਾਹੁੰਦੇ ਆ ਦਰਸ਼ਕਾਂ ਨੂੰ ਇੱਕ ਤਾਂ ਉਹੀ ਜਿਹੜੀ ਪਾਸਪੋਰਟ ਬਾਰੇ ਜਿਹੜੀਆਂ ਸੀ ਅੱਛਾ ਅਪਾਇੰਟਮੈਂਟਾਂ ਤਾਂ ਅਜੇ ਵੀ ਉਹਨਾਂ ਕੋਲ ਹੈ ਨਹੀਂ ਵੀਜ਼ਾ ਸੈਂਟਰ ਜਿਹੜੇ ਜੀ ਜੀ ਉਹਨਾਂ ਕੋਲ ਉਹੀ ਆ ਨਹੀਂ ਪਾਸਪੋਰਟ ਦੀ ਅਪਾਇੰਟਮੈਂਟ ਬਣ ਨਹੀਂ ਰਹੀ ਹਜੇ ਸਤੰਬਰ ਤੇ ਅਕਤੂਬਰ ਸਾਰਾ ਫੁੱਲੀ ਬੁੱਕਡ ਹੈ ਇੱਕ ਵੀ ਸਿੰਗਲ ਅਪਾਇੰਟਮੈਂਟ ਤੁਸੀਂ ਇੱਕ ਉੱਥੇ ਆਏ ਸੀ ਉਹ ਕਾਹਦੀ ਅਪਾਇੰਟਮੈਂਟ ਬਣਾ ਕੇ ਦਿੱਤੀ ਸੀ ਉਹਨੂੰ ਉਹ ਵੀਜ਼ੇ ਵਾਸਤੇ ਉਹ ਵੀਜ਼ੇ ਵਾਸਤੇ ਜਿੰਦੇ ਲੇਕਿਨ ਵੀਜ਼ੇ ਵਾਸਤੇ ਅਪਾਇੰਟਮੈਂਟ ਹੈ ਹਾਂਜੀ ਵੀਜ਼ੇ ਵਾਸਤੇ ਹੈਗੇ ਕਿਉਂਕਿ ਮੈਂ ਤੁਹਾਨੂੰ ਇੱਥੇ ਇੱਕ ਗੱਲ ਪੁੱਛ ਜੀ ਇਹ ਵੀ ਦੱਸ ਦਿਆਂ ਕਿ ਦਰਸ਼ਕਾਂ ਨੂੰ ਮੈਂ ਦੱਸਣੀ ਚਾਹੁੰਦਾ ਕਿ 4 ਤਰੀਕ ਤੋਂ ਏਅਰ ਇੰਡੀਆ ਫਲਾਈਟ ਬਰਮਿੰਘਮ ਤੋਂ ਅੰਮ੍ਰਿਤਸਰ ਡਾਇਰੈਕਟ ਨਾਨ ਸਟੋਪ ਫਲਾਈਟ ਗਈ 4 ਤਰੀਕ ਨੂੰ ਜਿਹੜੀ ਫਲਾਈਟ ਗਈ ਉਹਦੇ 'ਚ 150 ਪੈਸੰਜਰ ਗਏ ਸੀ ਅਤੇ ਉੱਧਰੋਂ 225 ਪੈਸੰਜਰ ਆਏ ਸੀ ਹਾਂਜੀ ਜਿਹੜੀ 11 ਨੂੰ ਗਈ ਫਲਾਈਟ ਜਿਹੜੀ 11 ਨੂੰ ਗਈ ਉਹਦੇ 'ਚ 200+ 200 ਤੋਂ ਉੱਪਰ ਪੈਸੰਜਰ ਗਏ ਆ ਲੇਕਿਨ ਆਹ ਜਿਹੜੀ ਹੁਣ 18 ਨੂੰ ਜਾਣੀ ਆ ਇਹ ਫੁੱਲੀ ਫੁੱਲ ਹੋ ਗਈ ਆ ਇਹ ਇਹ ਮਤਲਬ ਫੋਲੋ ਕਿ ਮੈਂ ਇਸ ਕਰਕੇ ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਫਲਾਈਟ ਜਾਣ ਤੋਂ ਪਹਿਲਾਂ ਜੇ ਔਨਲਾਈਨ ਟਿਕਟ ਲਈ ਆ ਤਦ ਵੀ ਤੁਹਾਡੇ ਰੂਲ ਰੈਗੂਲੇਸ਼ਨ ਜਿਹੜੇ ਆ ਉਹ ਮਤਲਬ ਜ਼ਰੂਰ ਤੁਸੀਂ ਧਿਆਨ 'ਚ ਰੱਖਣਾ ਇਹ ਨਾ ਉਦੋਂ ਸਾਨੂੰ ਬੜਾ ਦੁੱਖ ਆਉਂਦਾ ਜਦੋਂ ਏਅਰਪੋਰਟ ਤੋਂ ਜਾ ਕੇ ਕਈਆਂ ਨੂੰ ਵਾਪਸ ਮੁੜਨਾ ਪੈ ਜਾਂਦਾ ਜੇ ਪੇਪਰ ਵਰਕ ਨਹੀਂ ਪੂਰਾ ਕਰਦੇ ਲੇਕਿਨ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਫਲਾਈਟ ਜਿਹੜੀ ਆ ਇਹਦੀ ਗੱਲ ਖਾਸ ਕਰਕੇ ਮੈਂ ਦੱਸਣੀ ਚਾਹੁੰਦਾ ਜੇ ਇਹ ਫਲਾਈਟ ਪਹਿਲਾਂ ਜਾਂਦੀ ਆ ਬਰਮਿੰਘਮ ਤੋਂ ਅੰਮ੍ਰਿਤਸਰ ਤੇ ਇਹ ਨਾਨ ਸਟੋਪ ਫਲਾਈਟ ਉੱਥੇ ਪਰ ਜੇ ਕਿਸੇ ਨੇ ਉੱਥੋਂ ਅੱਗੇ ਦਿੱਲੀ ਜਾਣਾ ਨਾ ਜੇ ਉਹ ਫਲਾਈਟ ਦਿੱਲੀ ਜਾਂਦੀ ਆ ਪਰ ਜਿਹੜਾ ਉਹਨਾਂ ਦਾ ਇਮੀਗ੍ਰੇਸ਼ਨ ਆ ਉਹ ਅੰਮ੍ਰਿਤਸਰ ਹੀ ਹੋਣਾ ਲਗਜ ਉਹਨਾਂ ਨੂੰ ਲੈਣੇ ਪੈਣੇ ਉੱਥੋਂ ਜੇ ਨਾ ਦਿੱਲੀ ਨੂੰ ਜਾਣਾ ਕਿਉਂਕਿ ਇਹ ਹਜੇ ਇੰਟਰਨੈਸ਼ਨਲ ਫਲਾਈਟਾਂ ਨਹੀਂ ਖੁੱਲੀਆਂ ਇਸ ਕਰਕੇ ਉਹਨਾਂ ਦਾ ਪਹਿਲੇ ਸਟੋਪ 'ਤੇ ਉੱਥੇ ਹੀ ਸਾਰਿਆਂ ਨੂੰ ਉਤਰਨਾ ਪਊਗਾ ਅਤੇ ਮੈਂ ਖਾਸ ਕਰਕੇ ਤਾਂ ਇਹ ਕਹੂੰਗਾ ਕਿ ਦਿੱਲੀ ਵਾਲੇ ਇਹਦੇ 'ਚ ਜਾਣ ਹੀ ਨਾ ਦਰਸ਼ਕਾਂ ਨੂੰ ਇਹ ਬੇਨਤੀ ਆ ਕਿ ਬਹੁਤ ਸਾਰੇ ਲੋਕ ਟੈਲੀਫੋਨ ਕਰਕੇ ਵੀ ਪੁੱਛਦੇ ਜੀ ਫਲਾਈਟ ਕਿੱਦਾਂ ਜਾਣੀ ਕੀ ਕਰਨਾ ਕੀ ਨਹੀਂ ਕਰਨਾ ਲੇਕਿਨ ਤੁਸੀਂ ਟਰੈਵਲ ਏਜੰਟ ਸਾਰਾ ਕੁਛ ਤੁਹਾਨੂੰ ਕਰਕੇ ਦਿੰਦੇ ਆ ਉਹਨਾਂ ਨਾਲ ਵੀ ਰਾਬਤਾ ਕਾਇਮ ਕਰੋ ਲੇਕਿਨ ਆਪ ਵੀ ਜੇ ਤੁਸੀਂ ਆਪਣੇ ਇੰਟਰਨੈਟ 'ਤੇ ਟਿਕਟ ਲੈਣੀ ਹੈ ਅਤੇ ਉਹ ਸਾਰਾ ਕੁਛ ਪੜ੍ਹਨ ਨੂੰ ਹੈਗਾ ਲੇਕਿਨ ਪੇਪਰ ਵਰਕ ਜਿਹੜਾ ਉਹ ਪੂਰਾ ਕਰਕੇ ਤੁਸੀਂ ਤੁਰਨ ਦੀ ਕੋਸ਼ਿਸ਼ ਕਰਨੀ ਆ ਅਤੇ ਬਾਕੀ ਫਲਾਈਟਾਂ ਪਹਿਲਾਂ ਤਾਂ 4 ਕੁ ਵੀਕ ਲਈ ਚੱਲੀਆਂ ਸੀ ਲੇਕਿਨ ਹੁਣ ਇਹ ਐਕਸਟੈਂਡ ਹੋ ਗਈਆਂ ਨਵੰਬਰ 'ਚ ਗਾਂ ਦਸੰਬਰ 'ਚ ਵੀ ਇੱਥੋਂ ਹਾਂਜੀ ਇਹ ਜਾਣ ਵੈਸੇ ਹੁਣ ਖਬਰਾਂ ਆਉਂਦੀਆਂ ਸੀ ਵੀ ਸ਼ਾਇਦ ਮੋਹਲੇ ਮਹੀਨੇ ਤੋਂ ਅਕਤੂਬਰ ਦੇ ਵਿੱਚ ਇਹ ਜਿਹੜੇ ਆ ਟ੍ਰੈਫਿਕ ਸਿਗਨਲ ਜਿਹੜਾ ਆ ਸਿਸਟਮ ਜਿਹੜਾ ਹੈਗਾ ਗ੍ਰੀਨ ਅਤੇ ਐਂਬਰ ਵਾਲਾ ਇਹ ਹਟਾ ਹੀ ਦੇਣਾ ਆ ਮਤਲਬ ਕੱਲੀਆਂ ਰੈੱਡ ਲਿਸਟ ਵਾਲੀਆਂ ਰਹਿ ਜਾਣੀਆਂ ਅਤੇ ਬਾਕੀ ਸਾਰੇ ਤਾਂ ਖੋਲ੍ਹ ਦੇਣੇ ਆ ਮਤਲਬ ਇੰਡੀਆ ਤਾਂ ਆਲਰੇਡੀ ਐਂਬਰ ਲਿਸਟ 'ਚ ਹੈਗਾ ਹੀ ਆ ਇਹ ਅਤੇ ਉਹ ਫਿਰ ਜਿਹੜਾ ਕੁਆਰੰਟੀਨ ਵਾਲਾ ਜਾਂ ਉਹ ਜਿਹੜੇ ਟੈਸਟ ਕਰਨ ਵਾਲਾ ਉਹ ਸ਼ਾਇਦ ਲੱਗਦਾ ਆ ਮਤਲਬ ਜੇ ਉਹ ਹਟ ਜਾਂਦਾ ਮਤਲਬ ਫਿਰ ਤਾਂ ਫਿਰ ਟ੍ਰੈਫਿਕ ਹੋਰ ਵੀ ਜ਼ਿਆਦਾ ਹੋ ਜਾਣੀ ਹੈ ਫਿਰ ਤਾਂ ਫਲਾਈਟਾਂ ਜ਼ਿਆਦਾ ਨਹੀਂ ਇਹ ਇੱਕ ਦਰਸ਼ਕਾਂ ਨੂੰ ਇਹ ਵੀ ਪੁੱਛਣ ਜੀ ਦੱਸ ਦਈਏ ਬਹੁਤ ਸਾਰੇ ਲੋਕ ਤਾਂ ਇਹ ਪੁੱਛਦੇ ਕਿਉਂਕਿ ਅੱਗੇ ਜਦੋਂ ਆਉਂਦੇ ਸੀ ਹੋਟਲ 'ਚ ਰਹਿਣਾ ਪੈਂਦਾ ਸੀ ਪੈਸੇ ਦੇਣੇ ਪੈਂਦੇ ਸੀ ਜਦੋਂ ਰੈੱਡ ਜ਼ੋਨ ਵਿੱਚ ਸੀ ਅਤੇ ਬਹੁਤ ਮੁਸ਼ਕਲ ਸੀ ਉਦੋਂ 1750 ਪਾਉਂਡ ਸੀ ਹੁਣ ਤਾਂ 2280 ਹੋ ਗਏ ਆ ਬਹੁਤ ਮਹਿੰਗਾ ਪੈਂਦਾ ਅਤੇ ਲੇਕਿਨ ਉੱਥੇ ਜਾ ਕੇ ਵੀ ਕਿਤੇ ਵੀ ਤੁਹਾਨੂੰ ਅੰਦਰ ਨਹੀਂ ਰਹਿਣਾ ਪੈਂਦਾ ਚਕਾਲ ਲੈ ਕਾਈ ਕਾਲ ਲੈ ਲਈਏ ਜੀ ਹੈਲੋ ਹੈਲੋ ਜੀ ਸਤਿ ਸ੍ਰੀ ਅਕਾਲ ਜੀ ਕੌਣ ਬੋਲਦੇ ਜੀ ਮੈਂ ਸਿੱਧਾ ਬੋਲਦਾ ਜੀ ਇੱਥੋਂ ਹਾਂਜੀ ਆਪਾਂ ਇੱਕ ਪਤਾ ਕਰਨਾ ਚਾਹੁੰਦੇ ਤੁਸੀਂ ਹੁਣ ਦੱਸਦੇ ਹਟੇ ਨਾ ਫਲਾਈਟਾਂ ਬਾਰੇ ਜੀ ਆਪਣੇ ਜਿਹੜਾ ਕੀ ਕਹਿੰਦੇ ਬਿਮਾਰੀ ਦਾ ਜਿੱਦਾਂ ਕਿ ਕੋਰੋਨਾ ਦਾ ਇਹ ਆਪਾਂ ਨੂੰ ਮਤਲਬ ਕਿੱਥੋਂ ਏਜੰਟ ਬਣਾ ਕੇ ਦਿੰਦੇ ਜਾਂ ਕੋਈ ਨਹੀਂ ਉਹ ਤੁਹਾਨੂੰ PCR ਟੈਸਟ ਕਰਾਉਣਾ ਪੈਂਦਾ ਉਹਦੀ 85-90 ਪਾਉਂਡ ਕਈ ਜ਼ਿਆਦਾ ਵੀ ਲੈ ਲੈਂਦੇ ਆ ਇੰਨੇ ਕੁ ਲੱਗਦੇ ਆ ਉਹ ਤੁਹਾਨੂੰ 72 ਘੰਟੇ ਪਹਿਲਾਂ ਚੜ੍ਹਨ ਤੋਂ ਕਰਾਉਣਾ ਪੈਣਾ ਜੀ ਅੱਛਾ
ਜੀ ਜੇ ਮਤਲਬ 72 ਘੰਟੇ ਪਹਿਲਾਂ ਕਰਾਉਣਾ ਪੈਣਾ ਜੇ ਉਹਦੇ ਵਿੱਚ ਨਿਕਲਿਆ ਵੇ ਫੇਰ ਨਹੀਂ ਚੜ ਸਕਦਾ ਜੀ ਫੇਰ ਮਤਲਬ ਆਪਣੇ ਪੈਸੇ ਫਲਾਈਟ ਦੇ ਜਿਹੜੇ ਉਹ ਵੀ ਜਾਂਦੇ ਲੱਗਣੇ ਜੀ बहुत सारिया एदा दीटा है जिन्हों का कुछ नहीं मिलता कुछ तुम्हें पहलो पैसे ज्यादा देने पे कुछ रिफंड आ जाते हैं ये किस तरह पोस्टपोन भी हो जाती है थोड़े होर पैसे लग के जे मतलब बंदा बाद च ठीक हो गया तो रब करे ना जेड़ा बंदा मतलब गल हो गई ना लेकिन ये चीज जरूर है जो पॉजिटिव आ गया तो फिर तो डेफिनेट नहीं चढ़ जाए कई गल कई पुछते होंगे जी अज कुदरती टेलीफोन से लग गई गल ओदा वालों में वैसे अगे जो वीजा सिस्टम कर लिया से उही कर लिया नहीं फिर एक्चुअली जी जी ये बिलकुल जी ये तो हम बिलकुल जी बिलकुल ये तो चलो हाँ जी माड़ा जी ओके थैंक यू जी अपॉइंटमेंट आ मतलब वीजे वालियां जेड़ियां बनदियां वीजा ओ दिंदे किन्ने चिर दा 6 महीने दा साल दा ओदे विच इह इच वखरे वखरे तरीके नाल जे तां तुसीं एमरजेंसी वीजा लैणा आ एमरजेंसी वीजा लई आ जे कोई मेडिकल एमरजेंसी आ कोई फैमिली मेंबर सीरियसली इल आ हॉस्पिटल दे विच आ जां कोई डेथ हो गई आ फ्यूनरल ते जाणा आ जां कोई नेड़े दे फैमिली मेंबर दी वेडिंग आ तुहाडा हाजिर होणा जरूरी आ जां कोई होर कोई इदां दे कोई जमीना दे केस हुंदे आ उधरों उधरों तरीक पई आ ते तुहानूं हाजिर होणा अपनी मर्जी किन्ने महीने चाहिए एक महीने दो महीने छे महीने चाहिए ਸਤਿ ਸ੍ਰੀ ਅਕਾਲ ਜੀ ਕੌਣ ਬੋਲਦੇ ਬੀਬੀ ਜੀ ਤੁਹਾਡੀ ਆਵਾਜ਼ ਕੱਟ ਕੱਟ ਕੇ ਆ ਰਹੀ ਆ ਜੀ ਹਾਂਜੀ ਆਵਾਜ਼ ਹਾਂਜੀ ਕਰੋ ਗੱਲ ਜੀ ਮੈਂ ਪੁੱਛਣਾ ਸੀਗਾ ਵੀ ਜਦੋਂ ਜੇ ਉਸੀ ਆਈ ਫੰਡ ਬਣਾਉਣਾ ਹੋਵੇ ਕੁੜੀ ਦਾ ਜੇ ਮਾਂ ਬਾਪ ਨਾ ਹੋਣ ਤੇ ਉਹਦੇ ਮਾਂ ਉਹਦੇ ਹਸਬੰਡ ਦਾ ਬਣਿਆ ਹੋਵੇ ਜੀ ਫਿਰ ਉਹ ਬਣ ਜੂਗਾ ਇਹਦੇ ਵਿੱਚ दो तरीके होंगे जी एक तो यह भी जे ओ बच्चे का पहला नहीं अपना इंडियन पासपोर्ट से पहला वो ब्रिटिश हाँ जी जे जे माँ पे जो किसी का भी कोई इंडियन पासपोर्ट पे आया जो उस लिया से उन्होंने वो जरूरी नहीं भी माँ पे जींदे हो जे पूरे भी हो गए पर उन्होंने पासपोर्ट पता नहीं माँ बाप है ना दसी दो जेड़ा ओसीआई हैगा जे इथे दे बच्चे जम्मे आ उन्हां चो एक मतलब आप इंडियन है कदी भी फिर ओदे मापिया चो कोई एक जना इंडियन होवे चाहे उन्हें ओसीआई लिया होवे उधरों हो जाऊगा जे उधरों भी कोई एविडेंस नहीं मतलब फिर जे उन्हें अपने पार्टनर दे करके करना होवे ते जे कोई इंडियन पासपोर्ट है बिलकुल मिल जाता जी ओ वास्ते दो तरीके जे तो एमरजेंसी वीजा लेना है फिर तो सेम डे वाला वीजा भी होंगे पर जे जे अजे टाइम हैगा तुहाडे कोल इहदे वास्ते तो फिर तुसीं ओ पेपर फॉर्म भर के इत्थे वीजा सेंटर जमा करा सकते हैं दो वीकां च वीजा जाना ते फर्ज नहीं पैगे साल
ਫਰਵਰੀ ਤਾਂ ਮਤਲਬ ਉਹਦਾ ਜੀ ਬਹੁਤ ਟਾਈਮ ਪਿਆ ਆ, ਜੇ ਤੁਸੀਂ ਉਹ ਤੱਕ OCI ਲੈਣਾ OCI ਵੀ ਅਪਲਾਈ ਕਰ ਸਕਦੇ ਆ। ਪਰ ਮਤਲਬ ਜੇ ਮੇਰੇ ਕੋਲ ਤੇ ਆ ਮੇਰੀ ਵਾਈਫ ਕੋਲ ਮਿਲ ਜੀ ਉਹਨਾਂ ਨੂੰ, ਫਿਰ ਉਹਨਾਂ ਨੂੰ ਤੁਹਾਡੇ ਕਰਕੇ ਵੀਜ਼ਾ ਮਿਲ ਜਾਣਾ ਜੇ ਤੁਹਾਡਾ OCI ਹੈਗਾ ਤਾਂ। ਵੈਸੇ ਇਹ ਬਹੁਤੀ ਸੰਭਾਵਨਾ ਇਹੀ ਆ ਵੀ ਮੇਮੋਰੀਅਲ ਮਹੀਨੇ ਤੱਕ ਸ਼ਾਇਦ ਸਾਰਾ ਕੁਛ ਓਪਨ ਹੋ ਜਾਊਗਾ, ਅਤੇ ਜੇ ਫਲਾਈਟਾਂ ਖੁੱਲ੍ਹ ਗਈਆਂ ਫਿਰ ਤਾਂ ਕੋਈ ਪ੍ਰੋਬਲਮ ਨਹੀਂ, ਫਿਰ ਇਹ ਹੋ ਸਕਦਾ ਈ ਵੀਜ਼ਾ ਸਟਾਰਟ ਕਰ ਦੇਣਗੇ ਜਿੱਦਾਂ ਪਹਿਲਾਂ ਚੱਲਦੇ ਸੀ। ਜੀ ਓਕੇ ਜੀ ਓਕੇ ਓਕੇ ਜੀ, ਮਤਲਬ ਇੱਕ ਮਹੀਨੇ ਤੱਕ ਸਾਰਾ ਕੁਛ ਗੱਲ ਕਲੀਅਰ ਹੋ ਜਾਣੀ ਆ ਜੀ। ਦੇਖੋ ਜੀ ਹਾਂ ਹੋਣੀ ਚਾਹੀਦੀ ਆ, ਬਹੁਤ ਏਅਰਲਾਈਨਾਂ ਦਾ ਆਪਣਾ ਬਹੁਤ ਨੁਕਸਾਨ ਹੋ ਰਿਹਾ। ਨਹੀਂ ਬਹੁਤ ਨੁਕਸਾਨ ਸਾਰੀ ਦੁਨੀਆ ਦਾ, ਹਾਂਜੀ ਸਾਰੀ ਦੁਨੀਆ ਦੇ ਨੁਕਸਾਨ ਹੋਇਆ। ਬਿਲਕੁਲ ਬਿਲਕੁਲ ਹਾਂ ਜੀ। ਹੈਲੋ ਹੈਲੋ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਹਾਂਜੀ ਮੈਂ ਆਪਣੇ ਕੁਲਤਾਰ ਨੂੰ ਬੋਲ ਰਿਹਾ ਜੀ ਲੈਸਟਰ ਤੋਂ। ਹਾਂਜੀ ਮੈਂ ਪੁੱਛਣ ਜੀ ਨੂੰ ਪੁੱਛਣਾ ਸੀਗਾ ਬਈ ਜਿੱਦਾਂ ਮੇਰੇ ਲੜਕੇ ਦਾ ਪਾਸਪੋਰਟ ਗਵਾ ਗਿਆ ਸੀਗਾ ਜੀ, ਇੰਡੀਅਨ ਪਾਸਪੋਰਟ ਸੀਗਾ ਜੀ, ਤੇ ਉਹ ਮੁੜ ਕੇ ਜਦੋਂ ਹੁਣ ਨਵਾਂ ਬਣਾਇਆ ਜੀ, ਤੇ ਜਿਹੜਾ ਪੁਰਾਣਾ ਪਾਸਪੋਰਟ ਸੀਗਾ ਉਹਦੇ ਤੇ ਇਨਡੈਫਨਿਟ ਸਟੈਂਪ ਸੀਗੀ ਜੀ, ਤੇ ਹੁਣ ਜਦੋਂ ਮੈਂ ਦੁਬਾਰਾ ਆਪਣੇ ਵਕੀਲ ਕੋਲ ਗਿਆ ਬਈ ਇਹਦੇ ਤੇ ਹੁਣ ਦੁਬਾਰਾ ਨਵਾਂ ਪਾਸਪੋਰਟ ਬਣਵਾਇਆ ਫਰੈਸ਼ ਹੈਗਾ ਇਹਦੇ ਤੇ ਇਨਡੈਫਨਿਟ ਸਟੈਂਪ ਲਵਾਉਣੀ ਹੈ, ਤੇ ਉਹਨੇ ਕਿਹਾ ਵੀ ਮਤਲਬ ਕਿ ਉਹ ਸਟੈਂਪਾਂ ਬੰਦ ਕਰ ਦਿੱਤੀਆਂ ਨੇ ਗੌਰਮੈਂਟ ਨੇ, ਉਹ ਨਹੀਂ ਲੱਗਦੀਆਂ ਹੁਣ। ਹਾਂਜੀ ਤੁਸੀਂ ਗੱਲ ਕਰਦੇ ਜਿਹੜੀ ਉਹ ਪਾਸਪੋਰਟ ਦੇ ਉੱਤੇ ਜਿਹੜਾ ਉਹ ਸਟicker ਵਾਲਾ ਵੀਜ਼ਾ ਲਾਉਂਦੇ ਹੁੰਦੇ ਸੀ ਜਾਂ ਜਿਹੜੀ ਮੋਹਰ ਲਾਉਂਦੇ ਹੁੰਦੇ ਸੀਗੇ, ਹਾਂਜੀ ਹਾਂਜੀ ਉਹ ਬੰਦ ਕਰਤੇ ਆ, ਹੁਣ ਸਾਰਿਆਂ ਦੇ ਬਾਇਓਮੈਟ੍ਰਿਕ ਕਾਰਡ ਬਣਦੇ ਆ ਜਿੱਦਾਂ ਨਿਕਾ ਡਰਾਈਵਿੰਗ ਲਾਇਸੈਂਸ ਵਰਗੇ ਕਾਰਡ ਬਣਦੇ ਆ ਉਹ। ਅੱਛਾ ਜੀ, ਤੇ ਉਹ ਜਦੋਂ ਤੁਸੀਂ ਟਰੈਵਲ ਕਰਨਾ ਹੁੰਦਾ ਫਿਰ ਤੁਸੀਂ ਪਾਸਪੋਰਟ ਦੇ ਨਾਲ ਕਾਰਡ ਲੈ ਕੇ ਜਾਣਾ ਹੁੰਦਾ, ਤੁਹਾਨੂੰ ਸਾਰੇ ਪਾਸਪੋਰਟ ਦੇ ਨਾਲ ਰੱਖਣੇ ਪੈਂਦੇ। ਤੇ ਜਿੱਦਾਂ ਹੁਣ ਜਦੋਂ ਕਾਰਡ ਬਣਾਉਣਾ ਹੈਗਾ ਜੀ, ਕੋਈ ਗੈਪ ਨੀ ਹੈਗਾ, ਇਹ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਨਾ gov.uk ਤੇ ਇਮੀਗ੍ਰੇਸ਼ਨ ਵਾਲੇ 11 ਤੋਂ ਲੈ ਕੇ 2 ਵਜੇ ਤੱਕ, ਤੇ ਤੁਸੀਂ ਤਾਂ ਸਟੂਡੀਓ ਸਾਡੇ ਦਫ਼ਤਰ ਨੰਬਰ ਲੈ ਲਓ, ਫੋਨ ਕਰ ਲਈਓ, ਉਹ ਤੁਹਾਨੂੰ ਫੋਨ ਤੇ ਸਾਰੀ ਇਨਫੋਰਮੇਸ਼ਨ ਦੇ ਦੇਣਗੇ, ਉਹ ਦੱਸ ਦੂਗੇ ਕਿਹੜੇ ਤਰੀਕੇ ਨਾਲ ਤੁਸੀਂ ਆਨਲਾਈਨ ਐਪਲੀਕੇਸ਼ਨ ਕਰਨੀ ਆ। ਹਾਂਜੀ ਠੀਕ ਹੈ, ਥੈਂਕ ਯੂ ਭੂਸ਼ਣ ਜੀ, ਮੈਂ ਨੰਬਰ ਲੈ ਲੈਂਦਾ। ਹਾਂਜੀ ਜ਼ਰੂਰ, ਥੈਂਕ ਯੂ ਜੀ, ਓਕੇ ਥੈਂਕ ਯੂ ਕੁਲਤਾਰ ਜੀ। ਭੂਸ਼ਣ ਜੀ ਇਹਦੇ 'ਚ ਮੇਰਾ ਖਿਆਲ ਹੈ ਵੀ ਜਦੋਂ ਕਿਉਂਕਿ ਇਸੇ ਕਰਕੇ ਆਪਾਂ ਕਹਿੰਦੇ ਹੁੰਦੇ ਬਾਇਓਮੈਟ੍ਰਿਕ ਕਾਰਡ ਲੈ ਲੈਣਾ ਚਾਹੀਦਾ ਜੇ ਕਿਸੇ ਦੇ ਪਾਸਪੋਰਟ ਜਿੱਦਾਂ ਹੁਣ ਇਹ ਗੁਆਚ ਗਿਆ, ਬੜੀ ਸਟਰਗਲ ਆ ਇਹਦੇ ਲਈ, ਤਕਰੀਬਨ ਸਮਾਂ ਵੀ ਬਹੁਤ ਲੱਗ ਜਾਂਦਾ, ਲੇਕਿਨ ਉਹਨਾਂ ਨੂੰ ਪਰੂਫ, ਕਿਉਂਕਿ ਜੋ ਬਾਇਓਮੈਟ੍ਰਿਕ ਕਾਰਡ ਬਣ ਗਿਆ ਤਾਂ ਉਹ ਹੋਮ ਆਫਿਸ ਦੇ ਵਿੱਚ ਰਜਿਸਟਰ ਆ ਤੁਹਾਡੇ। ਹਾਂਜੀ ਅਤੇ ਕਾਰਡ ਲੈ ਲਿਆ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੇਰਾ ਨਾਮ ਰਵਿੰਦਰ ਸਿੰਘ ਹੈ, ਮੈਂ ਬੈਡਪੁਰ ਤੋਂ ਬੋਲਦਾ। ਹਾਂਜੀ ਪਹਿਲਾਂ ਮੇਰੇ ਕੋਲ ਬ੍ਰਿਜ ਤੋਂ ਪਾਸਪੋਰਟ ਤੇ ਉੱਤੇ ਆਈ ਨਹੀਂ ਸੀਗਾ ਜੀ, ਤੇ ਹੁਣ ਮੈਂ ਜਿਹੜਾ ਆਪਣਾ ਬੜਾ ਫੋਟੋ ਹੈ ਚੇਂਜ ਕਰ ਲਈ ਹੈ, ਮੈਂ ਉਸ ਵੀ ਆਈ ਤੇ ਉੱਤੇ ਪਾਸਪੋਰਟ ਦਾ ਫੋਟੋ ਚੇਂਜ ਕਰ ਲਈ, ਹੁਣ ਮੈਂ ਆਪਣੇ ਪੱਗ ਦੇ ਨਾਲ ਤੇ ਜੀ ਸਾਰੇ ਕਿਸਮ ਦੇ ਨਾਲ ਜੀ, ਤੇ ਹੁਣ ਮੈਨੂੰ ਕੀ ਕਰਨਾ ਚਾਹੀਦਾ, ਜਿਹੜਾ ਫੋਟੋ ਆਈ ਤੇ ਚੇਂਜ ਕਰਨਾ ਪੜੇਗਾ? ਨਹੀਂ ਉਹ 'ਚ ਜੇ ਤੁਸੀਂ ਜਿਹੜਾ ਤੁਸੀਂ 50 ਸਾਲ ਤੋਂ ਬਾਅਦ ਵਿੱਚ OCI ਲਿਆ ਆ, ਜੇ ਤੁਹਾਡੀ ਉਮਰ 50 ਤੋਂ ਉੱਪਰ ਹੋ ਗਈ ਹੈ, ਮਤਲਬ ਫਿਰ ਤਾਂ ਤੁਸੀਂ ਬਾਕੀ ਜ਼ਿੰਦਗੀ ਕੁਛ ਨਹੀਂ ਕਰਨਾ, ਜਸਟ ਪਾਸਪੋਰਟ ਅਤੇ OCI ਕਾਰਡ ਦੇ ਇਕੱਠੇ ਰੱਖ ਲੈਣੇ ਆ। ਨਹੀਂ ਉਹ ਤੁਸੀਂ ਨਾ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਆਪਣੀ ਆਪਣੀ ਨਵੀਂ ਫੋਟੋ ਜਸਟ ਅਪਲੋਡ ਕਰ ਸਕਦੇ ਆ ਵੈਬਸਾਈਟ 'ਤੇ, ਹੋਰ ਕੁਛ ਨਹੀਂ ਕਰਨਾ ਤੁਸੀਂ ਇਹਦਾ। ਵੈਸੇ ਇਹਨਾਂ ਦੀ ਵੈਬਸਾਈਟ ਦੇ ਉੱਤੇ ਅਸੀਂ ਫੋਰਮ ਭਰਦੇ ਹਾਂ ਰੋਜ਼ ਹੀ, ਇਹ ਇਹਨੇ ਵੈਬਸਾਈਟ 'ਤੇ ਇਹੀ ਲਿਖਿਆ ਵੀ ਜੇ ਤੁਸੀਂ ਆਪਣਾ ਨਾਂ ਚੇਂਜ ਕਰ ਲੈਂਦੇ ਆ ਜਾਂ ਜੇ ਤੁਸੀਂ ਆਪਣੀ ਜੇ ਨੈਸ਼ਨੈਲਿਟੀ ਚੇਂਜ ਕਰ ਲੈਂਦੇ ਆ, ਮੰਨ ਲਓ ਤੁਸੀਂ ਹੁਣ ਪਹਿਲਾਂ ਬ੍ਰਿਟਿਸ਼ ਸੀਗੇ ਹੁਣ ਤੁਸੀਂ ਕੋਈ ਹੋਰ ਨੈਸ਼ਨੈਲਿਟੀ ਲੈ ਲਈ ਆ, ਤੁਸੀਂ ਸਪੈਨਿਸ਼, ਇਟਾਲੀਅਨ, ਜਰਮਨ ਕੋਈ ਪਾਸਪੋਰਟ ਲੈ ਲਿਆ ਆ, ਤਾਂ ਨਹੀਂ ਉਹਦੇ ਵਾਸਤੇ ਇਹਨਾਂ ਦੀ ਵੈਬਸਾਈਟ 'ਤੇ ਕੋਈ ਇਨਫੋਰਮੇਸ਼ਨ ਨਹੀਂ ਵੀ ਤੁਹਾਨੂੰ ਕੁਛ ਕਰਨ ਦੀ ਲੋੜ ਹੈਗੀ ਆ। ਨਹੀਂ ਨਹੀਂ ਬਿਲਕੁਲ ਨਹੀਂ, ਜੇ ਤੁਸੀਂ ਆਪਣਾ ਨਾਂ ਚੇਂਜ ਕਰ ਲੈਂਦੇ ਆ, ਜੇ ਆਪਣੀ ਨੈਸ਼ਨਲਿਟੀ ਚੇਂਜ ਕਰ ਲੈਂਦੇ ਆ, ਜੇ ਤੁਹਾਡਾ OCI ਕਾਰਡ ਡੈਮੇਜ ਹੋ ਗਿਆ ਆ,
जे तुहाडा ओसीआई कार्ड लॉस्ट हो गया है तां तुहानूं नवां बनाउण दी लोड़ है नहीं तां इह पुराना चली जाणा। अच्छा जी, आपकी बहुत बहुत मेहरबानी। थैंक यू, थैंक यू, थैंक यू, थैंक यू। भूषण जी, जे बंदा हुण पासपोर्ट ते सरदार दी फोटो जी, दूजी हो गई मोने दी, हां जी हां जी, ਅਤੇ ਉਹ ਮਤਲਬ ਜੇ ਮੈਂ ਕਹਿੰਦਾ ਉਹ ਫੋਟੋ ਬਦਲ ਵੀ ਲੈਣ ਤਾਂ ਕੀ ਫਰਕ ਪੈਂਦਾ, ਕਿਉਂਕਿ ਉੱਥੇ ਵਾਲੇ ਬੰਦੇ ਇੰਡੀਆ ਵਾਲਿਆਂ ਦੇ ਕੁਛ ਕੋਈ ਆਪਸ਼ਨ ਹੈ ਨਹੀਂ। ਹਾਂ ਜੀ, ਇੱਕ ਸਾਲ ਲੈ ਲਈਏ। ਹੈਲੋ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਜੀ, ਇੰਡੀਅਨ ਪਾਸਪੋਰਟ ਹੈ ਜੀ। ਹਾਂ ਜੀ, ਹਾਂ ਜੀ, ਇੰਡੀਆ ਨੂੰ ਜਾਣਾ ਤੁਸੀਂ? ਹਾਂ ਜੀ ਜੀ। ਤੁਹਾਡਾ ਪਾਸਪੋਰਟ ਮੁੱਕਣ ਵਾਲਾ ਹੈ? 31 ਦਸੰਬਰ ਤੱਕ ਆਈਏ। ਨਹੀਂ, ਤੁਹਾਡਾ ਪਾਸਪੋਰਟ ਘੱਟੋ ਘੱਟ 6 ਮਹੀਨੇ ਹੋਣਾ ਚਾਹੀਦਾ ਆ, ਉੱਧਰ ਜਾ ਨਹੀਂ ਸਕਦੇ ਤੁਸੀਂ। ਸੋ ਇਹ 'ਚ ਤੁਹਾਨੂੰ ਆਪਣਾ ਨਵਾਂ ਪਾਸਪੋਰਟ ਬਣਾ, ਇਹ 6 ਮਹੀਨੇ ਤਾਂ ਦਿੱਤੇ ਉਹਨਾਂ ਨੇ, ਜੇ ਮੰਨ ਲਓ ਥੋੜ੍ਹਾ ਟਾਈਮ ਹੈ ਜਿੱਦਾਂ ਤੁਸੀਂ ਕਹਿੰਦੇ ਆ ਦਸੰਬਰ 'ਚ ਮੁੱਕ ਜਾਣਾ ਆ, ਜੇ ਤੁਸੀਂ ਇੰਡੀਆ ਗਏ ਆ, ਮੰਨ ਲਓ ਉੱਥੇ ਕੋਈ ਕੰਮ ਪੈ ਗਿਆ ਜ਼ਰੂਰੀ, ਢਿੱਲੇ ਮੱਠੇ ਹੋ ਗਏ ਤੁਸੀਂ, ਜਾਂ ਕੋਈ ਹੋਰ ਜਿੱਦਾਂ ਹੁਣ ਉੱਥੇ ਗਏ ਸੀ ਅਤੇ ਕਰੋਨਾ 'ਚ ਕਈ ਲੋਕ ਫਸ ਗਏ ਸੀ, ਜੇ ਤੁਹਾਡਾ ਪਾਸਪੋਰਟ ਉੱਥੇ ਇੰਡੀਆ ਗਿਆ ਨਾ ਮੁੱਕ ਗਿਆ, ਫਿਰ ਉੱਥੋਂ ਨਵਾਂ ਪਾਸਪੋਰਟ ਬਣਾਉਣਾ ਤੁਹਾਡੇ ਲਈ ਬਹੁਤ ਔਖਾ ਆ। ਨਹੀਂ, ਉਹਦੇ ਵਿੱਚ 2 ਮਹੀਨੇ ਬਾਅਦ ਦੀਆਂ ਅਪੁਆਇੰਟਮੈਂਟ ਅੱਜ ਕੱਲ੍ਹ ਚੱਲਦੀਆਂ, ਜੇ ਤੁਸੀਂ ਫਾਰਮ ਭਰ ਕੇ ਅਤੇ ਅਪੁਆਇੰਟਮੈਂਟ ਬਣਾ ਲਓ ਤਾਂ 2 ਵੀਕਾਂ 'ਚ ਪਾਸਪੋਰਟ ਮਿਲ ਜਾਂਦਾ। ਥੈਂਕ ਯੂ। ਪਾਸਪੋਰਟ ਉੱਦਾਂ ਇਹਨਾਂ ਦੇ 2 ਵੀਕਾਂ ਤੋਂ ਵੀ ਛੇਤੀ ਮਿਲ ਜਾਂਦੇ ਆ, ਛੇਤੀ ਆ ਗਏ ਜੀ, ਕੱਲ ਤਾਂ ਅਪੁਆਇੰਟਮੈਂਟ ਹੀ ਆ। ਨਹੀਂ, ਇਹ ਤਾਂ ਵੀਕ 'ਚ ਹੀ ਆ ਗਏ, 7 ਤਰੀਕ ਨੂੰ ਦਿੱਤਾ, ਦੇ ਕੇ ਆਏ ਹਾਂ, ਅੱਜ ਪਾਸਪੋਰਟ ਆ ਗਿਆ, ਛੇਤੀ ਆ ਗਿਆ। ਨਹੀਂ, ਛੇਤੀ ਆ ਜਾਂਦਾ ਪਾਸਪੋਰਟ, ਨਹੀਂ ਡਿਲੇ ਕਰਦੇ, ਲੇਕਿਨ ਗੱਲ ਇਹ ਆ ਵੀ ਅਪੁਆਇੰਟਮੈਂਟ ਉਹਦੇ ਲਈ ਪ੍ਰੋਬਲਮ ਆਉਂਦੀ ਆ ਅਪੁਆਇੰਟਮੈਂਟਾਂ ਦੀ ਜੀ। ਮੈਂ ਉਹ ਗੱਲ ਕਰਦਾ ਜੀ, ਜੇ ਅਪੀਅਰ ਚੇਂਜ ਹੋ ਜਾਂਦਾ ਤੇ ਚੇਂਜ ਆਫ ਅਪੀਅਰੈਂਸ ਤੇ ਜੇ ਫੋਟੋ ਜੇ ਕਿਸੇ ਨੇ ਬਦਲਣੀ ਵੀ ਆ ਤਾਂ ਬਦਲ ਵੀ ਸਕਦਾ, ਕੋਈ ਇਹਦੀ ਗੱਲ ਨਹੀਂ, ਪਰ ਉੱਥੇ ਕੋਈ ਆਪਸ਼ਨ ਹੈ ਨਹੀਂ, ਗੱਲ ਤਾਂ ਇਹ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੈਂ ਨਿਰਮਲ ਸਿੰਘ ਬੋਲਦਾ ਜੀ। ਹਾਂਜੀ, ਮੈਂ ਪਤਾ ਕਰਨਾ ਸੀਗਾ ਪਾਸਪੋਰਟ ਬਾਰੇ ਜੀ। ਹਾਂ, ਮੇਰਾ ਬ੍ਰਿਸ਼ ਪਾਸਪੋਰਟ ਆ ਜੀ, ਤੇ ਖਤਮ ਹੋਣਾ ਫਰਵਰੀ ਜੀ। ਕਿੰਨੇ ਚਿਰ ਪਹਿਲਾਂ ਬਣਾ ਸਕਦਾ ਤੁਸੀਂ ਬ੍ਰਿਟਿਸ਼ ਪਾਸਪੋਰਟ? 9 ਮਹੀਨੇ ਪਹਿਲਾਂ ਬਣਾ ਸਕਦੇ ਆ ਜੀ। ਹੈ ਜੀ, 9 ਮਹੀਨੇ ਜਦੋਂ ਤੁਸੀਂ ਓਸੀਆਈ ਲਿਆ ਸੀ ਉਦੋਂ ਤੁਹਾਡੀ ਉਮਰ 50 ਸਾਲ ਤੋਂ ਉੱਪਰ ਸੀ ਕਿ ਥੱਲੇ ਸੀ? 50 ਸਾਲ ਤੋਂ ਉੱਤੇ ਸੀ। ਤਾਂ ਬਸ ਠੀਕ ਹੈ, ਫਿਰ ਨਹੀਂ ਤੁਸੀਂ ਕੁਛ ਵੀ ਕਰਨਾ, ਹੁਣ ਬਾਕੀ ਸਾਰੀ ਜ਼ਿੰਦਗੀ ਤੁਸੀਂ ਵਿਹਲੇ ਆ ਤੁਸੀਂ? ਨਹੀਂ, ਤੁਸੀਂ ਨਹੀਂ, ਬਾਕੀ ਕੰਮ ਸਾਰੇ ਕਰਦੇ ਆ, ਪਰ ਓਸੀਆਈ ਦਾ ਕੰਮ ਹੈ ਉੱਧਰ ਤੁਸੀਂ ਵਿਹਲੇ ਆ ਜੀ। ਹਾਂਜੀ, ਜਦੋਂ ਨਵਾਂ ਪਾਸਪੋਰਟ ਬਣ ਗਿਆ, ਕਿਆ ਬਾਤ ਹੈ, ਕਮਾਲ ਹੈ ਜੀ। ਹਾਂਜੀ, ਨਵਾਂ ਤੇ ਉਹਨਾਂ ਤੁਸੀਂ ਇੰਡੀਆ ਜਾਣਾ, ਜਦੋਂ ਤੁਸੀਂ ਸਿਰਫ ਨਵਾਂ ਪਾਸਪੋਰਟ ਲੈ ਕੇ ਜਾਣਾ ਤੇ ਓਸੀਆਈ ਕਾਰਡ ਲੈ ਕੇ ਜਾਣਾ। ਅੱਛਾ, ਪੁਰਾਣਾ ਪਾਸਪੋਰਟ ਹੀ? ਨਹੀਂ, ਕੁਛ ਨਹੀਂ ਕਰਨਾ, ਤੇ ਕਿਉਂ ਪੁਰਾਣੇ ਪਾਸਪੋਰਟ ਦਾ ਨੰਬਰ ਹੁੰਦਾ ਉਸ ਦੇ ਉੱਤੇ? ਉਹ ਸਾਰਾ ਸਿਸਟਮ ਚੇਂਜ ਕਰਤਾ ਇਹਨਾਂ ਨੇ। ਅੱਛਾ, ਪਤਾ ਕੀ ਗੱਲ ਹੈ? ਹਾਂਜੀ, ਅਸੀਂ ਬੁੱਕ ਕੀਤਾ ਆ ਬਹੁਤ ਦੇਰ ਦਾ, ਯਾਨੀ ਕਿ ਲੋਕਡਾਊਨ ਤੋਂ ਪਹਿਲਾਂ ਜੀ ਜੀ, ਆਪਣੇ ਪੰਜਾਬ ਰੇਡੀਓ ਵਾਲੇ ਨਾਲ ਇੰਡੀਆ ਟੂਰ ਗੁਰਦੁਆਰੇ ਨਾਲ ਜੀ ਜੀ, ਉਹ ਫਿਰ ਕੈਂਸਲ ਹੁੰਦੇ ਰਹੇ, ਕੈਂਸਲ ਹੁਣ ਉਹਨਾਂ ਦਾ ਅੱਜ ਟੈਸਟ ਆਇਆ ਕਿ ਅਸੀਂ ਦੁਬਾਰਾ ਸਟਾਰਟ ਕਰ ਰਹੇ ਹਾਂ ਜੀ, ਸਾਡੇ ਕੋਲ ਸੀ ਅਪ ਟੂ ਡੇਟ ਹੈ ਸਭ ਕੁਝ, ਤੋਂ ਹੈ ਪਾਸਪੋਰਟ ਜੀ ਬਿਲਕੁਲ, ਮੇਰੇ ਰਿਵਾਈਜ਼ ਦੀ ਨਹੀਂ, ਇਸ ਕਰਕੇ ਮੈਂ ਪ੍ਰੋਗਰਾਮ ਦੇ ਦੱਸਿਆ ਤੇ ਕੈਂਸਲ ਕੀਤਾ। ਠੀਕ ਹੈ, ਸਾਰਾ ਕੁਛ ਜੀ, ਤੁਸੀਂ ਜਾ ਸਕਦੇ ਆ, ਬਸ ਆਪਣਾ ਪਾਸਪੋਰਟ ਨਵਾਂ ਬਣਾ ਲਓ। ਪਾਸਪੋਰਟ ਮੈਂ ਫਿਰ ਕੱਲ੍ਹ ਤੋਂ ਅਪਲਾਈ ਕਰ ਦਿੰਦਾ ਜੀ, ਬਿਲਕੁਲ ਕਰ ਦਿਓ। ਹਾਂਜੀ, ਤੇ ਪਾਸਪੋਰਟ ਦੇ ਨਾਲ ਫੋਟੋ ਭੇਜਣੀ ਪੈਣੀ ਜਾ ਕੇ ਮੇਰੀ, ਉਹੀ ਉਹਨੇ ਉਹੀ ਰਿਵਿਊ ਕਰ ਦੇਣਾ? ਤੁਸੀਂ ਆਨਲਾਈਨ ਵੀ, ਤੁਸੀਂ ਆਨਲਾਈਨ ਐਪਲੀਕੇਸ਼ਨ ਫਾਰਮ ਭਰ ਸਕਦੇ ਆ, ਪਾਸਪੋਰਟ ਦਾ ਤਾਂ ਕੰਮ ਬਹੁਤ ਸੌਖਾ ਕੀਤਾ ਇਹਨਾਂ ਨੇ, ਤੇ ਉਹ ਹਾਂਜੀ ਫੋਟੋ ਤੁਸੀਂ ਆਨਲਾਈਨ ਹੀ ਅਪਲੋਡ ਕਰ ਸਕਦੇ ਆ, ਆਨਲਾਈਨ ਐਪਲੀਕੇਸ਼ਨ 275 ਪਾਉਂਡ ਕਾਰਡ ਤੋਂ ਪੇ ਕਰ ਸਕਦੇ ਆ, ਸਸਤਾ। ਜੇ ਤੁਸੀਂ ਪੋਸਟ ਆਫਿਸ ਜਾ ਕੇ ਕਰਦੇ ਤਾਂ ਤਕਰੀਬਨ 100 ਪਾਉਂਡ ਲੱਗ ਜਾਂਦਾ। ਪਹਿਲੇ ਵੀ ਫੋਨ ਦੱਸਿਆ ਸੀਗਾ, ਜੇ ਤੁਸੀਂ ਆਪਣਾ ਨਾਂ ਚੇਂਜ ਕਰ ਲੈਂਦੇ ਆ, ਜੇ ਤੁਸੀਂ ਆਪਣੀ ਨੈਸ਼ਨੈਲਿਟੀ ਚੇਂਜ ਕਰ ਲੈਂਦੇ ਆ,
जे उसे ही कार्ड डैमेज हो गया, जे उसे ही कार्ड लॉस्ट हो गया, मतलब इन चार कैटेगरिया तो नवा उसे ही कार्ड बनाना पैना है। फ्लाइटा खुल जानियां है बदलाने ना हो बारे की कहना। दूजा है जे जो बच्चा सर्विस फोर्स हो जाए जवाब भी सुन लो तो फोन भी नंबर देंगे। हां जी रख दियो जे जे वाहेगुरु जी की फतेह जी। जे तुसी कहने हो कि कार्टिलेज की कोई प्रॉब्लम है रिपेयर वगैरह है तो वह मैं पूछना चाहता सीगा कि जे कोई गोड्यां दी पेन है कि गोड्यां दे विच अपनी स्पेस हुंदी है तो कई बार उम्र के नाल जां वजन दे नाल ना गोडे की स्पेस घट जाती है जिहदे करके गोडे एक दूजे नाल वजदे आ तो पेन हुंदी आ। हुण मैं पूछना चाहता सी भी इहनां नूं पेन है कि नहीं है कि कार्टिलेज रिपेयर इज अ डिफरेंट थिंग ਉਹਦੀ ਕੋਈ ਪ੍ਰੋਬਲਮ ਕੀ ਆ ਮਤਲਬ ਜੇ ਉਹ ਗੋਡਿਆਂ ਦੀ ਪ੍ਰੋਬਲਮ ਹੈ ਰਿਪਲੇਸਮੈਂਟ ਹੁੰਦੀ ਹੈ ਜਿਹੜੀ ਆਪਾਂ ਗੋਡੇ ਨੂੰ ਨਵਾਂ ਪਾ ਕੇ ਦੂਸਰਾ ਆਪਾਂ ਸਟੀਲ ਦਾ ਗੋਡਾ ਪਾ ਦਿੰਦੇ ਹਾਂ ਜਿਹਨੂੰ ਨੀ ਰਿਪਲੇਸਮੈਂਟ ਕਹਿੰਦੇ ਹਾਂ ਉਹ ਅਸੀਂ ਘੱਟੋ ਘੱਟ ਮਹੀਨੇ ਦੇ 150-200 ਅਸੀਂ ਨੀ ਰਿਪਲੇਸਮੈਂਟ ਅਸੀਂ ਹਾਂ 150 ਹੋ ਰਿਹਾ ਹੁਣ 150 ਨੀ ਰਿਪਲੇਸਮੈਂਟ ਅਸੀਂ ਕਰਦੇ ਹਾਂ ਔਰ ਬਹੁਤ ਅੱਛੇ ਰਿਜ਼ਲਟਸ ਆ ਸਾਡੇ ਔਰ ਦੂਸਰੀ ਗੱਲ ਨੈਵੀਗੇਸ਼ਨ ਨੈਵੀਗੇਟਡ ਨੀ ਕਰਦੇ ਹਾਂ ਅਸੀਂ ਉਹਦੇ 'ਚ ਕੰਪਿਊਟਰਾਈਜ਼ਡ ਹੁੰਦਾ ਉਹ ਦੱਸ ਦਿੰਦਾ ਹੈ ਕਿ ਇੱਥੇ ਤੇ ਇੱਥੇ ਕੱਟ ਲਓ ਔਰ ਉਹਦੇ ਨਾਲ ਕੀ ਹੁੰਦਾ ਕਿ ਬਲੱਡ ਲਾਸ ਵੀ ਘੱਟ ਹੁੰਦਾ ਜੀ ਤੇ ਪੋਸਟ ਆਪ ਰਿਕਵਰੀ ਵੀ ਜ਼ਿਆਦਾ ਜਲਦੀ ਹੁੰਦੀ ਹੈ ਜੀ ਪੇਸ਼ੈਂਟ ਜਲਦੀ ਖੜਾ ਆ ਜਾਂਦਾ ਤੇ ਉਹ ਚੀਜ਼ ਦੀ ਫੈਸਿਲਿਟੀ ਆਪਣੇ ਅੰਦਰ ਹਸਪੀਟਲ ਦੇ ਵਿੱਚ ਅਵੇਲੇਬਲ ਹੈ। ਦੂਸਰੀ ਗੱਲ ਮੈਂ ਐਕਚੁਅਲੀ ਉਹਨਾਂ ਦੀ ਸਮਝ ਨਹੀਂ ਪਾਇਆ ਕਿ ਕੁਛ ਬ੍ਰੇਨ ਦੇ ਸੈੱਲ ਕੁਛ ਕਹਿ ਰਹੇ ਸੀਗੇ ਡੈਮੇਜ ਹੋ ਬੱਚੇ ਦੇ ਕੋਈ ਜਿਨ੍ਹਾਂ ਨੂੰ ਉਹ ਹੋ ਜਾਂਦੇ ਜੀ ਸੈਰੀਬ੍ਰਲ ਪਾਲਸੀ ਉਹ ਸੈਰੀਬ੍ਰਲ ਪਾਲਸੀ ਇਜ਼ ਉਹ ਦੈਟ ਇਜ਼ ਅ ਨਿਊਰੋਲੋਜੀਕਲ ਪ੍ਰੋਬਲਮ ਹੈ। ਦੇਖੋ ਉਹਦੀ ਕੋਈ ਅੱਜ ਕੱਲ੍ਹ ਡੈਫੀਨੇਟਿਵ ਟ੍ਰੀਟਮੈਂਟ ਵਗੈਰਾ ਤਾਂ ਹੈ ਨਹੀਂ ਗੀ ਬਟ ਹਾਂ ਸਪੋਰਟਿਵ ਹੈ ਕਿ ਤੁਸੀਂ ਜੋ ਜੋ ਚੀਜ਼ਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਉਹ ਵਾਰੀ ਵਾਰੀ ਕੰਸਲਟ ਕਰਦੇ ਰਹੋ ਪੀਡੀਆਟ੍ਰੀਸ਼ੀਅਨ ਦੇ ਨਾਲ ਜਾਂ ਕੋਈ ਪੀਡੀਆਟ੍ਰੀਸ਼ੀਅਨ ਹੀ ਬੇਸਿਕਲੀ ਦੇਖਦੇ ਆ। ਬਟ ਇਹ ਜਿਹੜੀਆਂ ਦਿਮਾਗੀ ਪ੍ਰੋਬਲਮਸ ਆ ਜਿਵੇਂ ਆਪਾਂ ਗੱਲ ਕਰੀਏ ਬੱਚਿਆਂ ਦੇ ਵਿੱਚ ਅਲਜ਼ਾਈਮਰ ਹੋ ਜਾਂਦਾ ਜਾਂ ਡਿਮੈਂਸ਼ੀਆ ਹੋ ਜਾਂਦਾ ਇਹਨਾਂ ਦਾ ਕੋਈ ਪਾਰਕਿਨਸੋਨਿਜ਼ਮ ਹੈ ਇਹਨਾਂ ਦਾ ਹਜੇ ਤਾਈਂ ਕੋਈ ਕੰਕਰੀਟ ਇਲਾਜ ਨਹੀਂ ਹੈ। ਦੀਜ਼ ਆਰ ਆਲ ਮਤਲਬ ਹਜੇ ਆਪਾਂ ਅੱਛੇ ਬਹੁਤ ਪਿੱਛੇ ਹਾਂ ਮਤਲਬ ਹੱਥ ਦੇਖੋ ਹਰ ਚੀਜ਼ ਰੱਬ ਦੇ ਹੱਥ ਦੇ ਵਿੱਚ ਵੀ ਤਾਂ ਹੈਗਾ ਨਹੀਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ ਡਿਮੈਂਸ਼ੀਆ ਦੀ ਬਿਮਾਰੀ ਉੱਥੇ ਵੀ ਕਾਫੀ ਹੈ। ਹਾਂਜੀ ਹਾਂਜੀ ਡਿਮੈਂਸ਼ੀਆ ਵੀ ਹੋ ਜਾਂਦਾ ਮਤਲਬ ਕਾਫੀ ਦਾ ਹੁਣ ਆਪਣੇ ਹੋ ਸਕਦਾ ਇੱਧਰ ਜ਼ਿਆਦਾ ਹੋਵੇ ਮੈਂ ਇਹ ਨਹੀਂ ਕਹਿੰਦਾ ਮੈਨੂੰ ਨਹੀਂ ਪਤਾ ਬਟ ਡਿਮੈਂਸ਼ੀਆ ਇਜ਼ ਅਗੇਨ ਅ ਵੈਰੀ ਉਹ ਡਿਮੈਂਸ਼ੀਆ ਲੀਡ ਆਨ ਟੂ ਦਿਸ ਅਲਜ਼ਾਈਮਰ ਨਾ ਜੀ ਉਸ ਕਰਕੇ ਉਹ ਪ੍ਰੋਬਲਮ ਹੈਗੀ ਆ ਉੱਥੇ ਵੀ ਬਟ ਇਹ ਤਾਂ ਕੋਈ ਡੈਫੀਨੇਟਿਵ ਟ੍ਰੀਟਮੈਂਟ ਵਗੈਰਾ ਨਹੀਂ ਹੈ। ਹਾਂ ਠੀਕ ਹੈ ਮੈਡੀਸਨ ਹੈਗੀਆਂ ਉਹ ਲੈਂਦੇ ਰਹਿੰਦੇ ਆ ਬਟ ਫਿਰ ਵੀ ਕੇਅਰ ਰੱਖਣੀ ਹੈ ਪੇਸ਼ੈਂਟ ਦੀ ਭੱਜੇ ਨਾ ਇੱਧਰ ਉੱਧਰ ਨਾ ਜਾਓ ਮੈਨੇਜ ਕਰ ਸਕਦੇ ਇਹਨੂੰ ਮੈਨੇਜ ਕਰ ਸਕਦੇ ਆ ਉਹ ਬਸ ਫੈਮਿਲੀ ਲਈ ਥੋੜੀ ਪ੍ਰੋਬਲਮ ਹੁੰਦੀ ਹੈ ਪੇਸ਼ੈਂਟਸ ਲਈ ਬਟ ਯੂ ਕਾਂਟ ਕਿਓਰ ਦੈਟ। ਚਲੋ ਇਹ ਬੀਬੀ ਜੀ ਨੂੰ ਹੈਗਾ ਇਹਨਾਂ ਸੁਣ ਵੀ ਲਿਆ ਪਰ ਇਹਨਾਂ ਨੂੰ ਬਾਅਦ ਦੇ ਵਿੱਚ ਫੋਨ ਵੀ ਤੁਸੀਂ ਮੈਨੂੰ ਫੋਨ ਕਰਕੇ ਵੀ ਲੈ ਲਿਓ ਜੀ ਜੀ ਕੋਈ ਗੱਲ ਨਹੀਂ ਫੋਨ ਵੀ ਤੁਹਾਨੂੰ ਦੇ ਦਿਆਂਗੇ ਜੀ ਜੀ ਤੇ ਬਾਕੀ ਹੋਰ ਤੁਸੀਂ ਪੁੱਛਣ ਜੀ ਕੀ ਪੁੱਛ ਰਹੇ ਮੈਂ ਕਿੰਨਾ ਦੇ ਕਾਲ ਹੁਣ ਨਾ ਲਈ ਜਾਵੇ ਹੋਰ ਕੋਈ ਹਾਂਜੀ ਉਹ ਜਿਹੜਾ ਆਪਣੇ ਕੋਲ ਟਾਈਮ ਥੋੜਾ ਤੇ ਸਵਾਲ ਜ਼ਿਆਦਾ ਸਾਨੂੰ ਲਾਹਾ ਸੀਗਾ ਵੀ ਸਾਰੀਆਂ ਗੱਲਾਂ ਅਸੀਂ ਪਾਰੀ ਪੁੱਛ ਲਈਏ ਵੀ ਮੁੜ ਕੇ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਜੀ ਜੀ ਫੇਰ ਦੁਬਾਰਾ ਗੱਲਬਾਤ ਹੋ ਰਹੀ ਹੈ ਇੱਕ ਮਿੰਟ ਇੱਕ ਹਾਂਜੀ ਇੱਕ ਮਿੰਟ ਜੀ ਹਾਂਜੀ ਵੀ ਮਤਲਬ ਹੁਣ ਮੁੱਲ ਮਹੀਨੇ ਤੋਂ ਹੁਣ ਇੰਡੀਆ ਨੂੰ ਥੋੜੀ ਟ੍ਰੈਫਿਕ ਜ਼ਿਆਦਾ ਹੋ ਜਾਣੀ ਆ ਸੋ ਉੱਥੇ ਜਿੰਨਾ ਜਾਣਾ ਆ ਮਤਲਬ ਉੱਥੇ ਆ ਕੇ ਉਹਨਾਂ ਨੂੰ ਜਿਹੜੀਆਂ ਖਾਸ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ। ਬੇਸਿਕਲੀ ਤਾਂ ਇਹੀ ਹੈ ਜੀ ਕਿ ਜਿਹੜੀਆਂ ਵੈਕਸੀਨੇਸ਼ਨ ਤਾਂ ਚਲੋ ਲੱਗ ਹੀ ਰਹੇ ਆ ਵੈਕਸੀਨੇਸ਼ਨ ਸਾਰੇ ਕਿਤੇ ਆ ਵੈਕਸੀਨੇਟਡ ਹੀ ਆ ਆਲਮੋਸਟ ਇੰਗਲੈਂਡ 'ਚ ਵੀ ਆ ਇੰਡੀਆ 'ਚ ਵੀ ਬਹੁਤ 60 ਕਰੋੜ ਪਾਪੂਲੇਸ਼ਨ ਜਿਹੜੀ ਵੈਕਸੀਨੇਟਡ ਹੋ ਗਈ ਹੈ ਬਟ ਫਿਰ ਵੀ ਮੈਂ ਕਹੂੰਗਾ ਕਿ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਆਪਾਂ ਦੋ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਇੱਕ ਤਾਂ ਸੋਸ਼ਲ ਡਿਸਟੈਂਸਿੰਗ ਰੱਖਣੀ ਹੈ ਔਰ ਇੱਕ ਮਾਸਕ ਜ਼ਰੂਰ ਪਾ ਕੇ ਰੱਖਣਾ ਔਰ ਹੱਥਾਂ ਨੂੰ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਧੋ ਸਕਦੇ ਹਾਂ ਉਹ ਜ਼ਰੂਰ ਕਰੋ ਔਰ ਮੂੰਹ ਨੂੰ ਹੱਥ ਵਗੈਰਾ ਨਾ ਲਾਓ ਤਾਂ ਕਿ ਆਪਾਂ ਇਸ ਚੀਜ਼ ਨੂੰ ਪ੍ਰਿਕੋਸ਼ਨ ਹੀ ਹੈ ਪ੍ਰਿਕੋਸ਼ਨ ਲੈਣੀ ਜ਼ਰੂਰੀ ਆ ਹਜੇ ਕੁਛ ਖਤਮ ਨਹੀਂ ਹੋਇਆ ਕਦੇ ਵੀ ਕੁਛ ਵੀ ਹੋ ਸਕਦਾ ਬਟ ਪ੍ਰਿਕੋਸ਼ਨ ਜਿਹੜੀਆਂ ਉਹ ਰੱਖੋਗੇ ਤਾਂ ਕੁਛ ਨਹੀਂ ਹੁੰਦਾ।
ਓਕੇ ਜੀ, ਮੈਂ ਦਰਸ਼ਕਾਂ ਨੂੰ, ਕਿਉਂਕਿ ਸਾਨੂੰ ਸਮਾਂ ਨਹੀਂ ਇਜਾਜ਼ਤ ਦਿੰਦਾ ਕਿ ਜਾਣੂ, ਬਹੁਤ ਸਾਰੀਆਂ ਗੱਲਾਂ ਹੈ ਡਾਕਟਰ ਸਾਹਿਬ ਤੋਂ ਹੋਰ ਪੁੱਛਣ ਲਈ, ਪਰ ਚਲੋ ਮੈਂ ਇਹ ਵੀ ਕਹਾਂਗਾ, ਜਿਸ ਤਰ੍ਹਾਂ ਬੀਬੀ ਜੀ ਦਾ ਫੋਨ ਆਇਆ ਸਾਡੇ ਕੋਲੋਂ, ਤੁਸੀਂ ਫੋਨ ਲੈ ਸਕਦੇ ਹੋ ਜੇ ਇੰਡੀਆ, ਇਹਨਾਂ ਨੇ ਥੋੜ੍ਹੇ ਦਿਨਾਂ ਤੱਕ ਇੰਡੀਆ ਵਾਪਸ ਚਲੇ ਜਾਣਾ ਹੈ, ਬੜੇ ਬਿਜ਼ੀ ਉੱਥੇ, ਔਰ ਇਹ ਵੀ ਬੜਾ, ਉਹਨਾਂ ਲੋਕ ਵੀ ਬੈਠੇ ਉੱਥੇ ਜਿਹੜੇ ਪੇਸ਼ੈਂਟ ਉਡੀਕਦੇ ਆ ਵੀ ਕਦੋਂ ਡਾਕਟਰ ਸਾਹਿਬ ਵਾਪਸ ਆਉਣ, ਹੈ ਸੋ ਇਸ ਕਰਕੇ ਅਸੀਂ ਕੋਈ ਗੱਲਬਾਤ ਕਰਦੇ ਹਾਂ ਜਾਂ ਕਿਸੇ ਦੇ ਫੋਨ ਨਹੀਂ ਲੈ ਸਕੇ, ਉਹਨਾਂ ਤੋਂ ਅਸੀਂ ਮਾਫ਼ੀ ਮੰਗਦੇ ਹਾਂ, ਕੋਈ ਗੱਲਬਾਤ ਕਰਦੇ ਹਾਂ ਇੱਧਰ ਉੱਧਰ ਦੀ ਗੱਲ ਹੋ ਗਈ, ਉਹਦੀ ਵੀ ਮਾਫ਼ੀ ਮੰਗਦੇ ਹਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਥੈਂਕ ਯੂ।